हाँ भाई मेरी गल सुन यार, पानी लाने जाना खेत 5 बजे की बारी है। 5 बजे ट्यूशन से जाना यार, क्यों सरकारी ना मैं सौ जाते मैं घाटा, सारा दिन प्यार रहना तू भैन कल कोई है यार। मैं सारा दिन मैं काम करदा गा, फिर की करदा मेरे ते सारा दिन कबीदारी मेरे ते रहंदी अकले ते। मैं की करा यार, मैनू नहीं पता बापू नाल। तैनू क्यों नहीं पता? मैं पढ़ना यार, मैं बाप सारा दिन बापू बापू करदा रहना, और फिर सौन ते दिमाग खराब करी ना, नींद खराब कर कर नींद खराब करदा तेरे बड़े दी। बाया तू लाया पानी यार, दिहाड़ी ले जा ते आदा अड होके बैठे नहीं यार। क्या है तेरा बकवास करी है तू? बापू नु दस दे, अपी सामूगा। बापू नु की दसा? बापू तो आवे दे नाल रह जांदा। ते तैनू मुंडे शर्म शर्म जमी नहीं आंदी? उठ के काम कर लिया कर। ओ भाभी तू भी इहदे नाल दी होगी, भाभी तू भी इहदे नाल दी होगी। ओ मैं नींद आई जांदी आ, मैं ट्यूशन ते जाना 5 बजे। अगे तू नती जाना ट्यूशन ते? ओ सारी रात पढ़ी गया मैं। पढ़ी गया सारा दिन, तू सीधा बैठा रहना करती जा। ओ लड़ाई पा के जाओ खेत, तू भी आ जा करो भगता जावे। बापू तू कले मेनू कह देना ही गल। जिम्मेवारी पानी भी ओही लाऊगा। मैं छोटा मैं पढ़दा, तेनू पता रहेगा। ओ कोई नी, कोई बाला छोटा नी, 2 साल का ही फर्क है, कुछ नहीं होता। जे तू वग जाएगा कोई घसदा नहीं हैगा। तू देख मां, जे पढ़ लिख के कोई नौकरी कर लूंगा, नहीं तो धक्के खाने खेतां च। बहाने जे ना बना के पिया कर, तू बहाने वाले मार देगा। हुण की कहंदा है बापू? मैं कहना की है, वो पानी मैं लाया हुंदा, मैं जाना ट्यूशन ते है, उपर मास्टर मेरे नाल लड़दा, उपर कहदा तू आउंदा तां नहीं, फीस कादे वास्ते भरदे आ? दे बापू पैसे भी खराब हुंदे आ, ऐवें समझिया कर। उधर उधर 5000 रुपया भरिया ट्यूशन दा, बापू ए कर तू तू लवाया, बस 2 महीने रह गए, मैं पानी लाउण ती आ। जिदे मैं तेन कह देना, तू कह 2 महीने रह गए, 2-3 साल तेन होश हो, तेन पता फिर बापू मैं हार जाना स्कूलों, और की है तू बसा गल फिर कद मैं हार जाना गा। ਉਹਨੂੰ ਐ ਕਹਿ ਦੇ ਬਾਰੀ ਹੋਰ ਟਾਈਮ ਦੀ ਕਰ ਲੈ, ਮੈਂ ਮਿਲਵਾ ਆਉਂਗਾ 8 ਵਜੇ ਤੇ ਕਰ ਲੈ। ਹੋਰ ਟਾਈਮ ਉਹ ਬਾਰੀ ਤੇ ਪਿੱਛੇ ਬੰਨੀ ਹੁੰਦੀ ਆ, ਆਪਾਂ ਇਹ ਆਪਣੇ ਸਾਰੇ ਥੋੜੀ ਹੁੰਦਾ, ਹੋਰ ਟਾਈਮ ਜਾਏ ਕਿਵੇਂ ਹੋ ਜੂਗੀ? ਉਹਨੂੰ ਤਾਂ ਦੂਜੇ ਨੂੰ ਕਹਿ ਦੇ ਵੀ ਤੂੰ 5 ਵਜੇ ਵਾਲੀ ਲਾ ਲਾ, ਅਸੀਂ 8 ਵਜੇ ਵਾਲੀ ਲਾ ਲਾਂਗੇ। ਓਏ ਕਿਹੜਾ ਕਰਦਾ, ਕੋਈ ਨਹੀਂ ਕਰਦਾ, ਸਭ ਤੇ ਜੀ ਕਰਦੇ ਪੈਣ ਨੂੰ ਵੀ, ਸਭ ਤੇ ਜੀ ਕਰਦਾ। ਫਿਰ ਬਾਪੂ ਮੈਂ ਟਿਊਸ਼ਨ ਤੇ ਜਾਣਾ, ਸਿੱਧੀ ਗੱਲ ਆ, ਮੈਂ ਤਾਂ ਕੰਮ ਕਰਾਂ, ਇਹਨਾਂ ਦੀ ਤਾਂ ਲੜਾਈ ਨਿਬੜਦੀ ਨਹੀਂ ਹੈਗੀ। ਜੇ ਤੁਸੀਂ ਕਹਣ ਦਾ ਸੁਣ ਕੀ ਕਹਾਂ, ਮੈਨੂੰ ਤਾਂ ਗੱਲ ਸਮਝ ਤੋਂ ਬਾਹਰ ਆ ਜਾਂਦੀ, ਉਦੋਂ ਪਤਾ ਲੱਗੂਗਾ ਤੇ ਜਿਹਦਾ ਆ ਰਿਹਾ ਅੱਡ ਕਰਕੇ ਮਰ ਨਾਲ ਫੇਰ ਵੀ ਨਾ ਕਰੀ। पता नहीं किथे रह गया, कहीं कहीं भी नहीं थोड़ी मिलता, इतनी कहीं पता नहीं बापू ने किथे रखी है, इधर भी नहीं पाई। एक तो चीजा नहीं संभाल के रखते आ पी अल, चलो मैं जाना फिर खेत यार। आ पी कहीं तो कहीं फिर जखी मैं कख से पा दिया, मैं भी तेरे नाल ही चलना फिर। ओ ना बापू यार, मैं पवा देना तेरे ना फिर, अज तो आप 10 मिनट चल कोई नहीं, तो पानी चल बनाएंगे फिर आप। ਤੈਨੂੰ ਕੀ ਆ, ਉਹ ਚੱਲ ਆਏ ਆ ਯਾਰ, ਉਹ ਵੀ ਕਹਿੰਦਾ ਮੈਂ ਹੁਣ ਪੜ੍ਹਨਾ। ਤੈਨੂੰ ਨੀ ਪਤਾ ਉਹ ਯਾਰ, ਕਹਿੰਦਾ ਮੈਂ ਟਿਊਸ਼ਨ ਦੇ ਪੈਸੇ ਭਰੇ ਆਦੀ ਜਗ੍ਹਾ ਤੇ, ਉਹ ਵੀ ਸਹੀ ਆ ਯਾਰ, ਪੜ੍ਹ ਲੈਣ ਤੇ ਮੈਨੂੰ ਆਇਆ ਯਾਰ।
ਕੰਮ ਤਾਂ ਨਹੀਂ ਕਰਦਾ ਕੱਲ ਨੌਕਰੀ ਲੱਗ ਜੂ ਨੌਕਰੀ ਲੱਗ ਗਿਆ ਸਾਲਾ ਸੌਖਾ ਤਾਂ ਰਹੂ ਖੇਤ ਦਾ ਮੁੱਦਾ ਨਹੀਂ ਹੁੰਦਾ ਉਦੋਂ ਸਾਰਾ ਦਿਨ ਤਾਂ ਫੋਨ ਤੇ ਲੱਗਿਆ ਰਹਿੰਦਾ ਬਾਪੂ ਯਾਰ ਕੋਈ ਨਹੀਂ ਆਪਣੀ ਹੋ ਜੂ ਹੌਲੀ ਹੌਲੀ ਪੜ ਲੂਗਾ ਯਾਰ ਉਹ ਖੇਤ ਦਾ ਠੇਕੜ ਖੇਤ ਦਾ ਨਹੀਂ ਹੁੰਦਾ ਉਦੋਂ ਮੈਂ ਛੱਡ ਕੇ ਆਈ ਲੈ ਜਾਵਾਂਗਾ ਮੈਨੂੰ ਪਤਾ ਮਾੜਾ ਮੋਟਾ ਪੜ ਗਿਆ ਕੁਝ ਕਰਤਾ ਲਊਗਾ ਕਿਆ ਹੋ ਰਿਹਾ ਫੜਾ ਦੇ ਬਾਪੂ ਟੋਕਰਾ ਮੈਂ ਖਾ ਲਾ ਮੈਂ ਧਰ ਦਿੰਦਾ ਇੱਥੇ ਹਾਂ ਬਿਆ ਚੱਕ ਲਿਆ ਕਹੀ ਜੀ ਕਹੀ ਲਿਆਉਣਾ ਮੈਂ ਚੱਕ ਮੈਂ ਜਾ ਦਿੰਦਾ ਕਿੱਡਾ ਕਰਾ ਲਿਆਉਣਾ ਚੱਕ ਆਏ ਤਾਂ ਬਾਪੂ ਉਹ ਸਿਰ ਚੜ ਜੂ ਆਪਣੇ ਪਕੌੜੀ ਨੂੰ ਵਿਆਹ ਦੇਾਂਗੇ ਕਿਤੇ ਨਾ ਕਿਤੇ ਮਾੜਾ ਜਿਹਾ ਪਾਣ ਲੈਣ ਦੇ ਆਪੇ ਪੜਾਈ ਜਾਊਗਾ ਮਗਰੋਂ ਦੇਖੀ ਜਾਊਗਾ ਕੋਈ ਨਹੀਂ ਕੋਈ ਨਹੀਂ ਮੁੰਡੇ ਚਾਹ ਪਈਏ ਪੀ ਲਈ ਬੇ ਚੰਨੀ ਚਾਹ ਪੀ ਲਾ ਪਤਾ ਨਹੀਂ ਕੀ ਇਹਨੂੰ ਇੰਨੀ ਨੀਂਦ ਚੜੀ ਰਹਿੰਦੀ ਆ किन्ने वारी समझाया चार बजे साढ़े चार चाह पीना होना मैं भाभी मां चाह बना ली भाभी ਉਹ ਜਿਹੜੀ ਤੇਰੇ ਸਰਾਣੇ ਰੱਖੇ ਪੀਤੇ ਨਹੀਂ ਤੂੰ ਹਲੇ ਤੱਕ ਉਹ ਮੱਖੀਆਂ ਦੀ ਥੋੜੀ ਪੀਉਂ ਚਾਹ ਮੈਂ ਹੁਣ ਤੇ ਮੈਂ ਤੈਨੂੰ ਮੱਖੀਆਂ ਬਾਰੇ ਚਾਹ ਦਿੱਤੀ ਆ ਜੇ ਤੂੰ 4-4 ਘੰਟੇ ਉੱਠਣਾ ਨਹੀਂ ਮੱਖੀਆਂ ਹੀ ਪੈਣੀਆਂ ਅੱਜ ਗੱਲ ਸੁਣ ਪਾਪੀ ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ ਮੈਂ 4 ਵਜੇ ਚਾਹ ਪੀਣਾ ਨਾ ਅੱਛਾ ਤੂੰ 2 ਵਜੇ ਧਰ ਗਈ ਇੱਥੇ ਚਾਹ ਦਾ ਟਾਈਮ ਨਾ 2:30 ਵਜੇ ਹੁੰਦਾ ਤੇ ਤੂੰ ਤਾਂ ਐ ਕਹਿਣਾ ਜਿਵੇਂ ਕੋਈ ਅਫਸਰ ਲੱਗਿਆ ਹੋਣਾ ਵੀ 4 ਵਜੇ ਤੇਰੇ ਸਰਾਣੇ ਘੁੰਮੀ ਜਾਇਆ ਕਰਾਂ ਹੋਰ ਤਾਂ ਮੈਨੂੰ ਕੋਈ ਕੰਮ ਨਹੀਂ ਹਨਾ ਵਿਹਲੀ ਆ ਨਾ ਮੈਂ ਦੇ ਪਾਪੀ ਹੱਦ ਕਰਦਾਂ ਜਮੀ ਕੰਮ ਦੇ ਸਾਰਿਆਂ ਨੇ ਹੁੰਦੇ ਪਰ ਤੈਨੂੰ ਪਤਾ ਹੈਗਾ ਮੈਂ ਜਾਣਾ ਨਾ ਟਿਊਸ਼ਨ ਤੇ ਮੈਂ ਉਹਦੀ ਚਾਹ ਪੀਣਾ ਮੇਰੀ ਗੱਲ ਸੁਣ ਆਪਦੀ ਆਪ ਬਣਾ ਕੇ ਪੀ ਲੈ ਜੇ ਇੰਨੇ ਹੀ ਹੈ ਨਾ ਆਪਦਾ ਵਿਆਹ ਵੀ ਕਰਾ ਲਾ ਕੋਈ ਆਪਦੀ ਬਹੂ ਲਿਆ ਉਹ ਤੇਰੇ ਮਗਰ ਮੂਰੇ ਫਿਰਦੀ ਰਿਆ ਕਰੂ ਮੇਤੋਂ ਨਹੀਂ ਇੰਨੇ ਆਲ ਮਟਾਲੇ ਜੇ ਹੁੰਦੇ ਸਮਝ ਗਿਆ ਦੇਖ ਭਾਬੀ ਵਿਆਹ ਤੇ ਜੇ ਮੈਂ ਕਰਾਉਂਦਾ ਨਹੀਂ ਇਹ 2 ਸਾਲ ਠਹਿਰ ਕੇ ਕਰਾਉਂਗਾ 2 ਸਾਲ ਤੈਨੂੰ ਚਾਹ ਬਣਾ ਕੇ ਦੇਣੀ ਪਊਗੀ ਚਾਹ ਤੈਨੂੰ ਬਣਾ ਦੇ ਕਰੂ ਪਰ ਜਿਹੜੇ ਟਾਈਮ ਤੇ ਬਣਦੀ ਆਪਦੀ ਚੱਕ ਕੇ ਖਾ ਪੀ ਲਿਆ ਕਰ ਸੁਣ ਗਿਆ ਐਵੇਂ ਨਾ ਮੈਨੂੰ ਤੰਗ ਕਰਿਆ ਕਰ ਉਹ ਸੁੱਤਾ ਪਿਆ ਥੋੜੀ ਪੀਉਂ ਚਾਹ ਯਾਰ ਤੇ ਸੁੱਤਾ ਪਿਆ ਰੇ ਫਿਰ ਹੁਣ ਮੈਂ ਕਿਹੜਾ ਠੇਕਾ ਲਿਆ ਹੋਇਆ ਤੇਰਾ ਤੂੰ ਤਾਂ ਇਹ ਕਹਿੰਦਾ ਵੀ ਜਦੋਂ ਤੱਕ ਮੈਂ ਨਹੀਂ ਕੋਈ ਚੀਜ਼ ਖਾਣੀ ਪੀਣੀ ਉਹਨਾਂ ਟਾਈਮ ਰੱਖੋ ਨਾ ਉਹ 24 ਘੰਟੇ ਲੜਦੀ ਰਹਿੰਦੀ ਹੈ ਤੂੰ ਤੇ ਲੜ ਨਹੀਂ ਆ ਹੋਰ ਕੀ ਕਰਾਂ ਤੇਰਾ ਵੀਰਾ ਦੇ ਲਾ ਦਿਨ ਰਾਤ ਮਿਹਨਤ ਕਰਦਾ ਉਹ ਵੀ ਨਹੀਂ ਇੰਨਾ ਤੰਗ ਕਰਦਾ ਹੈਗਾ ਤੂੰ ਕਦੇ ਚਾਹ ਤੱਤੀ ਕਦੇ ਠੰਡੀ ਕਦੇ ਰੋਟੀਆਂ ਗਰਮ ਠੰਡੀਆਂ ਤੇਰੇ ਨਹੀਂ ਪੰਗੇ ਮੁੱਕਦੇ ਹੈਗੇ ਤੂੰ ਤੜਕੇ ਪਰਿੰਡਾ ਖਾ ਲੈਣੀ ਆ ਤੈਨੂੰ ਲੱਗਦਾ 4 ਵਜੇ ਬਹਿਣਾ ਤੂੰ ਟਾਈਮ ਦੇਖ ਲਾ ਓ ਯਾਰ 2 ਕੁੱਟਾ ਚਾਹ ਬਣਾ ਕੇ ਲੈ ਕੇ ਦੇ ਮੈਂ ਤੂੰ ਨਹੀਂ ਬਣਦੀ ਮੁਰਦੀ ਚਾਹ ਜਾ ਕੇ ਆਪਦੀ ਆਪ ਬਣਾ ਨਹੀਂ ਮਾਂ ਨੂੰ ਕਹਿ ਦੇ ਆਪਣੇ ਨੂੰ ਤੂੰ ਮਾਂ ਦਾ ਬਣਾ ਕੇ ਲੈ ਕੇ ਦੇਊਗੀ ਜਾ ਫਿਰ ਬਣਵਾ ਲੈ ਸਾਰਾ ਦਿਨ ਇੱਥੇ ਰੋਬ ਮਾਰਨ ਨੂੰ ਮੈਂ ਤੈਨੂੰ ਲੱਭ ਰਹੀ ਆ ਓ ਮਾਂ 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 ਨੇ ਚਮੜਾਇਆ ਹੋਇਆ ਜੇ ਤੇਰਾ 2-3 ਮੂੰਹ ਤੇ ਲੱਗਣਾ ਤੈਨੂੰ ਅਕਲ ਆ ਜੇ ਮਾੜੀ ਮੋਟੀ ਉਹ ਪੜਦਾ ਛੋਡੇ ਕਰਕੇ ਪੜਦਾ ਮੈਂ ਜੇ ਨੌਕਰੀ ਲਾ ਕੇ ਸੋਨੀ 2-4 ਰੁਪਏ ਕੋਈ ਨਹੀਂ ਕਿਸੇ ਨੂੰ ਦਿੰਦਾ ਹੈਗਾ ਰੁਪਈਏ ਉਹਦੇ ਪਤਾ ਲੱਗੂ ਜਦੋਂ ਬੈਂਕਾਂ 'ਚ ਨਾ ਆਪਦੇ ਖਾਤੇ ਕਾਲੇ ਕਰਨ ਲੱਗ ਗਿਆ ਕਿਸੇ ਨੂੰ ਨਹੀਂ ਕੋਈ ਰੁਪਈਆ ਦਿੰਦਾ ਹੈਗਾ ਤੇਰੇ ਵਰਗੇ ਨੂੰ ਸਭ ਜਾਣਦੀ ਹੈ ਮੈਂ ਰੱਖਣਾ ਨਹੀਂ ਆਉਂਦਾ ਦਿਓਰ ਰੱਖਣਾ ਨਹੀਂ ਆਉਂਦਾ ਦਿਓਰ ਦਿਓਰ ਨੂੰ ਕਿ ਤੂੰ ਰੇ ਛੜਾ ਰਹੇਂਗਾ ਉਹ ਦੇਵ ਵਿਆਹ ਹਾਂ ਜਦੋਂ ਅਗਲੀ ਆ ਗਈ ਉਹਦੀ ਸੰਭ ਲੂਗੀ ਉਹ ਕੋਈ ਨਹੀਂ ਸਮਝਦੀ ਹੁੰਦੀ ਪਿਆਰ ਨਾਲ ਕੁਝ ਮਰਜ਼ੀ ਲੈ ਲੈ ਬੰਦੇ ਬਈ ਸਾਨੂੰ ਤੇ ਤੇਰੇ ਪਿਆਰ ਦੀ ਲੋੜ ਨਹੀਂ ਆਪਦਾ ਨਾ ਟਾਈਮ ਨਾਲ ਖਾ ਪੀ ਲਿਆ ਕਰ ਨਹੀਂ ਸਾਨੂੰ ਅੱਡ ਕਰ ਦੋ ਆਪਦਾ ਨਵੇੜ ਲਾ ਦੋ ਉਹਨੂੰ ਫਿਰ ਕੀ ਲੈਣੇ ਹੋਰ ਕੀ ਕਰੀਏ ਅਸੀਂ ਹੱਲ ਕੀ ਹੈ ਹੋਰ ਹੈਗਾ ਕੋਈ ਹੱਲ ਹੱਲ ਤੇ ਇਹੀ ਹੈ 2 ਮਹੀਨੇ ਮੈਨੂੰ ਪਿਆਰ ਨਾਲ ਪੜਾ ਦੋ ਅਸੂਰ ਪਿਆਰ ਨਾਲ ਪੜਾ ਦੋ ਹੁਣ ਮੈਂ ਮਾਸਟਰ ਨਹੀਂ ਤਾਂ ਹੈ ਨਹੀਂ ਤੈਨੂੰ ਮੈਂ ਪੜਾਇਆ ਕਰਾਂ ਹੁਣ ਚਾਹ ਤੇਰੇ ਕਿਹੜੇ ਵੇਲੇ ਉਹ ਚਾਹ ਪਾਣੀ ਕਿਹੜਾ ਚਾਹ ਪਾਣੀ ਟਾਈਮ ਨਾਲ ਲਿਆ ਦੇ ਕਰੋ ਮੈਨੂੰ ਮੁੰਡਿਆ ਕਿਲੋ ਦੁੱਧ ਰੱਖਦੇ ਆਪਾਂ ਘਰੇ ਠੀਕ ਹੈ ਸਾਰਾ ਜਾਂਦਾ ਡੈਰੀ 'ਚ ਤੇ ਹੁਣ ਮੈਂ ਤੈਨੂੰ ਕਿੱਥੋਂ ਚਾਹ ਬਣਾ ਕੇ ਲਿਆਣਾ ਪਈਆ ਵੱਧ ਰੱਖ ਲਿਆ ਕਰੋ ਕਿਵੇਂ ਰੱਖ ਲਿਆ ਕਰੀ ਵੱਧ ਹੋਰ ਜਿਹੜੇ ਖਰਚੇ ਨੇ ਉਹ ਕਿੱਥੋਂ ਪੂਰੇ ਕਰੀਏ ਤੂੰ ਤਾਂ ਕੋਈ ਡੱਕਾ ਤੋੜਦਾ ਨਹੀਂ ਹੈਗਾ ਮਰੀ ਇਹਨੇ ਪਕਾਈ ਆਪਦੀ ਉਹ ਮੈਂ ਤਾਂ ਹੋਣ ਨਾ ਤੈਨੂੰ ਡਾਲਰ ਲੈ ਰਾਂ ਇਹ ਦਿਮਾਗ ਖਰਾਬ ਕੀਤਾ ਲੈ ਲਿਆ ਨਾ ਜਾ ਚਾਹ ਬਣਾ ਕੇ ਲੈ ਕੇ ਦੇ ਚਾਹ ਚੁਣੀ ਹੈਗੀ ਮੰਮੀ ਨੂੰ ਕਹਦੇ ਮਾਰੂ ਚਾਹ ਪੀ ਲਈ ਹੁਣ ਨਾ ਹੈਗਾ ਦੁੱਧ ਕਰਦਾ ਕੀ ਆ ਚਾਹ ਪੀਂਦੇ ਨਹੀਂ ਜਾਂ ਨਿਕਲ ਜਾ ਕਾਲ ਦੇ ਬਾਹਰ ਜਾ ਕੰਮ ਦੇ ਵਗ ਜਾ ਜਿੱਥੇ ਜਾਣਾ ਹੈ ਟਿਊਸ਼ਨ ਤੇ ਅਸਾਂ ਬਾਗ ਨੂੰ ਆਪੀ ਘੰਟਾ ਪਿਆ ਫੇਰ ਸੌ ਜਾ ਇੱਥੇ ਓ ਯਾਰ ਚਾਹ ਸਰੀਰ ਭਾਉਂਗਾ ਫੇਰ ਹੀ ਚਾਹ ਪੀ ਕੇ ਆਉਦੀ ਮਰੀ ਜਾਂਦੇ ਉਹ ਮੈਂ ਤਾਂ ਸਾਨੂੰ ਐ ਕਹਿੰਦੀ ਸੀ ਆ ਚੰਨੀ ਨੂੰ ਸਮਝਾਵੇ ਮਾੜਾ ਜਾ ਐਵੇਂ ਬੋਲਦਾ ਰਹਿੰਦਾ ਹੈਗਾ ਵੱਡੇ ਮੂਰੇ ਹੁਣ ਕੀ ਹੋ ਗਿਆ ਹਟਦਾ ਹੀ ਨਹੀਂ ਆਖੇ ਨਹੀਂ ਲੱਗਦਾ ਕਿਸੇ ਗੱਲ ਤੇ ਜਵਾਬ ਦੇ ਦਿੰਦਾ ਉਹਨੂੰ ਫਿਰ ਆਸ ਵਿੱਚ ਚਿੜਚਿੜ ਕਰੀ ਜਾਂਦੇ ਆ ਲੜੀ ਜਾਂਦੇ ਨੇ ਮਾਂ ਐ ਕਹ ਯਾਰ 2 ਕੁੱਟਾਂ ਚਾਹ ਬਣਾ ਮੈਂ ਟਿਊਸ਼ਨ ਤੇ ਜਾਣਾ ਲੈ ਦੇਖ ਨਾ ਤੈਨੂੰ ਚਾਹ ਦੇ ਕੇ ਤਾਂ ਆਈ ਸੀਗੀ ਰੀਤ ਉਹ ਮਾਂ ਮੱਖੀਆਂ ਪੈ ਗਏ 2 ਇਹ ਪਿੰਡਾਂ ਨਹੀਂ ਮੈਂ ਚਾਹ ਤੈਨੂੰ ਪਤਾ ਰਹੇਗਾ ਕਿੰਨੇ ਵਾਰੀ ਸਮਝਾਇਆ ਰਹੇਗਾ ਮੈਂ ਜਾਣਾ 5 ਵਜੇ ਟਿਊਸ਼ਨ ਤੇ ਜਾਣਾ 4 ਵਜੇ ਚਾਹ ਪੀਣਾ ਨਾ ਮੈਂ 4:30 ਵਜੇ ਨਹਾ ਕੇ 5 ਵਜੇ ਤਿਆਰ ਹੋ ਕੇ ਬਗੇ ਨਾ
ਆਪਦੀ ਰੂਲ ਬਣਾ ਰੱਖਿਆ ਤੈਂ ਤਾਂ ਮਾੜਾ ਮਾਟਾ ਤੂੰ ਵੀ ਸਮਝਿਆ ਕਰ ਉਹ ਮੇਰਾ ਰੂਲ ਨਹੀਂ ਮਾਸਟਰ ਦਾ ਰੂਲ ਆ 5 ਵਜੇ ਦਾ ਘਰ ਦੇ ਰੂਲ ਦੀ ਗੱਲ ਕਰਦੀ ਆ ਉਹ ਤਾਂ ਮਾਸਟਰ ਦਾ ਰੂਲ ਹੈਗਾ ਜਿਹੜਾ ਹੈਗਾ ਕਹੇਗਾ ਇਹਨੂੰ ਮਾੜਾ ਮਾਟਾ ਉਹ ਕੀ ਕਹਾਂ ਬਰੋਬਰ ਤਾਂ ਹੁਣ ਆਪ ਨੂੰ ਸੋਚਣਾ ਚਾਹੀਦਾ ਜੇ ਕੰਮ ਕਰਦੇ ਆ ਮੈਂ ਕੀ ਸੁਣਾ ਗੱਲ ਮੈਂ ਤਾਂ ਛੋਟੀਆਂ ਗੱਲਾਂ ਸੁਣ ਸੁਣ ਕੇ ਐਡਾ ਹੋ ਗਿਆ ਹਾਂ ਬੋਲ ਜੇ ਪੜ ਲਿਖ ਕੇ ਨੌਕਰੀ ਲੱਗ ਗਿਆ ਪੈਸੇ ਕੌਣ ਸੋਨੂੰ ਲਿਆ ਕੇ ਦੇਊਗਾ ਨਾ ਬਸ ਜਦੋਂ ਮੈਂ ਕੰਮ ਨੂੰ ਕਹਿੰਦਾ ਉਹਨੂੰ ਆ ਗੱਲ ਤੂੰ ਮੂਰੇ ਧਾਰਨਾ ਇੱਕ ਵਾਰੀ ਜੀ ਦਿਨ ਚ ਮੈਂ 10 ਗੱਲਾਂ ਕਹਿਣਾ ਉਹਨੂੰ 10 ਵਾਰੀ ਤੂੰ ਆ ਕਰ ਧਾਰਨਾ ਤਾਂ ਕੀਰਾ ਵੀ ਸੁਣ ਜਾਂ ਦਿੰਦੀ ਜੇ ਦੇਵੇਂਗਾ ਦੇਖੀ ਜਾਓ ਗੱਲ ਤਾਂ ਅੱਜ ਦੀ ਹੈ ਓਏ ਬਾਪੂ ਉਹ ਪੜਿਆ ਤੇ ਨਹੀਂ 10ਵੀਂ ਪਾਇਓ ਖੇਤੀ ਜੋ ਗਈ ਹੈ ਨਾਲੇ ਗੱਲ 2 ਮਹੀਨੇ ਰਹੇ 2 ਮਹੀਨੇ ਦਾ ਔਖੇ ਸੋਕੇ ਕੱਟ ਲਓ ਇੰਨੇ ਸਾਲ ਕੱਟ ਲਏ ਹੋਣਾ ਉਹ ਗੱਲ ਸਾਲ ਦੀ ਨਹੀਂ ਗੱਲ ਤਾਂ ਐ ਚੱਲ ਮੈਂ ਤੈਨੂੰ ਪੜਨ ਨੂੰ ਨਹੀਂ ਕਹਿੰਦਾ ਵੀ ਕਿਤੇ ਦਾ ਬੰਦਾ ਯਾਰ ਖੇਤ ਲਵਾਈ ਸਕਦਾ ਹੱਥ ਐ ਕੀ ਹੁੰਦਾ ਹੁੰਦਾ ਐ ਗੱਲ ਤੂੰ ਘੱਜੇਗਾ ਉਹ ਮੈਂ ਛੁੱਟੀ ਵਾਲੇ ਦਿਨ ਬਾਜਿਆ ਕਰੂੰਗਾ ਹੁਣ ਮੈਂ ਪੇਪਰ ਦੀ ਤਿਆਰੀ ਕਰੀ ਐ ਨਾ ਨੌਕਰੀ ਲੱਗ ਜੂ ਸਿੱਧੇ 2 ਮਹੀਨੇ ਟਿਊਸ਼ਨ ਲਾ ਲੈਂਦੇ ਮੈਨੂੰ ਨਾਲੇ ਵੱਡਾ ਨਾ ਸਾਡੇ ਮੂਹਰੇ ਕਦੇ ਨਹੀਂ ਬੋਲਿਆ ਹੈਗਾ ਤੂੰ ਹੀ ਕਰ ਤੂੰ ਡਾਂਗਾ ਮਾਰੀ ਜਾਂਦਾ ਹਾਂ ਬਣਾ ਦਿੰਦੀ ਐ ਚਾਹ ਕਰੀ ਜਾਂਦਾ ਬਣਾ ਚਾਹ ਬਣਾਉਣੀ ਐ ਦੇਖ ਲਾ ਉਹ ਤਾਂ ਸਮਝਾ ਚੰਗਾ ਰਹੇਗਾ ਮੇਰਾ ਤਾਂ ਕਹਿਣ ਦਾ ਫਰਜ਼ ਆ ਤੈਨੂੰ ਸਮਝਾਉਣ ਦਾ ਫਰਜ਼ ਆ ਅੱਗੇ ਤੇਰੀ ਮਰਜ਼ੀ ਆ ਮੰਨਣਾ ਨਾ ਮੰਨਣਾ ਹੁਣ ਤੇਰੇ ਤੇ ਡਿਪੈਂਡ ਕਰਦਾ ਉਹ ਬਾਪੂ ਉਹ ਸਿਆਣਾ ਹੈ ਉਹ ਟੀਵੀ ਪਿੱਛੇ ਲੱਗਿਆ ਹੋਇਆ ਉਹ ਜਿਵੇਂ ਉਹ ਕਹਿੰਦੇ ਉਵੇਂ ਲੜਦਾ ਆ ਕੇ ਉਹ ਪੁੱਤ ਸਿਆਣੇ ਨੂੰ ਕਿਹੜਾ ਪੁੱਛਾ ਕਰਦਾ ਤੂੰ ਵੀ ਸਿਆਣੇ ਆ ਤੂੰ ਕੀ ਕਮਲਾਂਗਾ ਉਹ ਬਾਪੂ ਮੈਨੂੰ ਪਤਾ ਲੱਗ ਗਿਆ ਤੂੰ ਉਹਨਾਂ ਦੇ ਪਿੱਛੇ ਲੱਗਣ ਲੱਗ ਗਿਆ ਉਹਨਾਂ ਨੇ ਹੁਣ ਅੱਡ ਹੋਣਾ ਤੇ ਅੱਡ ਕਰਦੇ ਤੇ ਰੋਜ਼ ਦਾ ਕਲੇਸ਼ ਨਿਬੜੂਗਾ ਆ ਲੈ ਪੁੱਤ ਚਾਹ ਪੀ ਲੈ ਉਹ ਮੈਂ ਨਹੀਂ ਪੀਣੀ ਚਾਹ ਚੂ ਨਾ ਦੇਖ ਲਾ ਲੈ ਹੁਣ ਆ ਕੇ ਨਾ ਅੱਡ ਕਰਦੇ ਇਹਨਾਂ ਦੇ ਮੇਥੋਂ ਪੰਜਰ ਕੇ ਨਹੀਂ ਲੋਟਾਉਂਦੇ ਨਾ ਇਹਨੂੰ ਹੁਣ ਕਾਹਦਾ ਵੱਟ ਚੜ ਗਿਆ ਬਸ ਕੰਮ ਨੂੰ ਕਹਦੇ ਉਦੋਂ ਇਹਨੇ ਵੱਟ ਚੜ ਜਾਂਦਾ ਹੋਰ ਇਹਨਾਂ ਦੇ ਕੀ ਹੁੰਦਾਗਾ ਆਹੋ ਵੱਡਾ ਹੀ ਕਰੀ ਜਾਵੇ ਕੰਮ ਤੂੰ ਨਾ ਹੱਥ ਲਾਈ ਕਿਸੇ ਨੂੰ ਮੈਂ ਤਾਂ ਕਹਣਾਗਾ ਰੋਜ਼ ਰੋਜ਼ ਦੇ ਕੰਜਰ ਕੇ ਨਾਲ ਅੱਡ ਕਰ ਚੰਗੇ ਰਹਿਣਗੇ ਐਵੇਂ ਇੱਕ ਉਹੀ ਤਾਂ ਸਿਰ ਚ ਮਾਰੂ ਚੱਕ ਡਾਂਗਾ ਬਸ ਕਦੇ ਬਾਈ ਇੱਕ ਜਾ ਕੇ ਜੇਲ੍ਹ ਚ ਬਹਿ ਜੂਗਾ ਲੜਾਈ ਨਵੇੜਦੇ ਇਹਨਾਂ ਦੀ ਜਿਵੇਂ ਤੈਨੂੰ ਚੰਗਾ ਲੱਗਦਾ ਨਾ ਉਵੇਂ ਕਰਦੇ ਹੋਰ ਵੀ ਤੂੰ ਕਈ ਨਹੀਂ ਕਰਦੇ ਮੈਨੂੰ ਐਸੇ ਕੱਟ ਜਾਣਗੇ ਇਕੱਠਿਆਂ ਨਾਲ ਦੀ ਰੀਸ ਨਹੀਂ ਹੁੰਦੀ ਪਰ ਇਹ ਇਕੱਠੇ ਰਹਿੰਦੇ ਦੀਂਦੇ ਨਹੀਂ ਚਲ ਦੇਖ ਲਾ ਜਿਵੇਂ ਜਿਹੜਾ ਕਹਿੰਦੇ ਇਹਨਾਂ ਨੂੰ ਵੀ ਇਹ ਭਰਾ ਗਏ ਕੋਈ ਨਹੀਂ ਕਹਿੰਦਾ ਭਰਾ ਗਏ ਤਾਂ ਆਪਾਂ ਦੁਸ਼ਮਣੀ ਪਾਈ ਬੈਠੇ ਇੱਕ ਦੂਜੇ ਨਾਲ ਬੜੇ ਮਾੜੇ ਗੱਲਾਂ ਤੇ ਲੜੀ ਜਾਂਦੇ ਤੀਵੇਂ ਉਹਨੂੰ ਉਹ ਬਾਗਾ ਟਿਊਸ਼ਨ ਤਾਂ ਗਿਆ ਨਹੀਂ ਉਹ ਜਵਾਕ ਜਾ ਕਾਹਨੂੰ ਗਿਆ ਹੈਗਾ ਆਕੜ ਕੇ ਅੰਦਰ ਹੀ ਪੈ ਗਿਆ ਉਹ ਤਾਂ ਇਹ ਨਹੀਂ ਬੰਦਾ ਮੰਨਦਾ ਮਾਂ ਦਾ ਪੁੱਤ ਕੋਈ ਸਮਝ ਨਹੀਂ ਆਉਂਦੀ ਕੀ ਕਰਾਂ ਤੇ ਕੀ ਨਾ ਕਰਾਂ ਆਲਾ ਪਾਣੀ ਰੋਟੀ ਲਿਆ ਦਾ ਨਾ ਨਾ ਰੋਟੀ ਦਾ ਬਸ ਮੈਂ ਕਹਿੰਦੀ ਸੀ ਮੈਂ ਨਾ ਬੇਬੀ ਬਾਪੂ ਸੁਣੇ ਸੀਗੇ ਗੱਲਾਂ ਕਰਦੇ ਆਪਾਂ ਨੂੰ ਅੱਡ ਕਰਨਗੇ ਪਰ ਠੀਕ ਆ ਜੜ ਮੁੱਕੂਗੀ ਅੱਡ ਨੂੰ ਤਾਂ ਕੀ ਸੀਗਾ ਚੱਲ ਉਹ ਜਵਾਕ ਆ ਉਹਦਾ ਨਹੀਂ ਸੁਣਦਾ ਆਪਣੀ ਗੱਲ ਪੜ ਲੈਂਦੇ ਉਹਨੂੰ ਚਾਹ ਰੱਖ ਕੰਮ ਤਾਂ ਮੈਂ ਗੱਲਾਂ ਕਰੀ ਜਾਂਦਾ ਐਂ ਕਰ ਫਿਰ ਜੇ ਤੂੰ ਕੰਮ ਕਰ ਹੀ ਲੈਣਾ ਤੂੰ ਕਿਸੇ ਦੇ ਨਾ ਸਿਰ ਹੀ ਰਲ ਜਾ ਨਾਲੇ ਲੱਖ ਡੇਢ ਲੱਖ ਰੁਪਏ ਘਰੇ ਤਾਇਆ ਕਰੂਗਾ ਇੱਥੇ ਵੀ ਤਾਂ ਵਿਹਲਾ ਕੰਮ ਹੀ ਕਰਦਾ ਉਹ ਚੱਲ ਤੂੰ ਉਹ ਨਾ ਕੁਝ ਕਹਿੰਦੇ ਸੀ ਉਹ ਜਵਾਕ ਆ ਫਿਰ ਆਪਾਂ ਕੀ ਕਹਿਣਾ ਹੁਣ ਜਵਾਕ ਨੂੰ ਜਵਾਕ ਜਿਵੇਂ ਕੋਈ ਨਹੀਂ ਹੈਗਾ ਸਾਰੀ ਅਕਲ ਆ ਸਰੀਕੇ ਪਤਾ ਜਨਾਨੀਆਂ ਵਾਂਗੂ ਕਰਦਾ ਉਹ ਮੇਰੇ ਨਾਲ ਚਲ ਉਹ ਤਾਂ ਸੋਚੇ ਦਿਓਰ ਪੇ ਜਾਈ ਜਾ ਚਲ ਫੇਰ ਕੀ ਹੋ ਗਿਆ ਮਾਣੀ ਮੋਟੀ ਤੈਨੂੰ ਕਹਿਤਾ ਹੋਊਗੀ ਤੇ ਉਹਨੇ ਬਸ ਛੋਟਾ ਦਿਓਰ ਨਾ ਮਾਣੀ ਮੋਟੀ ਨੂੰ ਇੱਜ਼ਤ ਕਰਨੀ ਚਾਹੀਦੀ ਹੈ ਮੇਰੀ ਵੱਡੀ ਭਰਜਾਈ ਇਹਨੂੰ ਬੋਲਣ ਦਾ ਨਾ ਢੰਗ ਨਹੀਂ ਹੈਗਾ ਚਾਹ ਚ ਮੱਖੀਆਂ ਪਾਤੀਆਂ ਆ ਕਰਤਾ ਬਾਹ ਕਰਤਾ ਮੈਂ ਨਹੀਂ ਉਹਦੇ ਨਾਲ ਰਹਿ ਸਕਦੀ ਆਪਣਾ ਬੰਦਿਆਂ ਵਾਂਗੂ ਅੱਡ ਹੋ ਜਾ ਨਹੀਂ ਮੈਨੂੰ ਮੇਰੇ ਪਿੰਡ ਛੱਡਿਆ ਸਿੱਧੀ ਜੀ ਗੱਲ ਆ ਬਸ ਅੱਡ ਦਾ ਕਾਹਦੇ ਵਾਸਤੇ ਹੋਣਾ ਤੂੰ ਨਾ ਹੋ ਤੂੰ ਰਹਿ ਲੈ ਉਹਨਾਂ ਨਾਲ ਠੀਕ ਆ ਚੱਲ ਕੋਈ ਨਾ ਫਿਰ ਵੀ ਔਖੇ ਸੌਖੇ ਦਾ ਕੰਮ ਆਉਂਦੀ ਆ ਉਹ ਕੀ ਆਉਂਦਾ ਕੰਮ ਉਹ ਮੁੜ ਕੇ ਫਿਰ ਬਾਪੂ ਵੀ ਗਾਣਾ ਕੱਢਿਆ ਕਰੂ ਆਪਾਂ ਨੂੰ ਕੋਈ ਫਾਇਦਾ ਨਾ ਬਾਪੂ ਕੋਈ ਨਾ ਕੱਢੀ ਜਾਣਦੇ ਬਾਪੂ ਬੇਬੇ ਵੀ ਉਸੇ ਨਾਲ ਦੇ ਨੇ ਤੂੰ ਦੇਖ ਲਈ ਉਹ ਤਾਂ ਬੇ ਪਤਾ ਲੱਗ ਜੂ ਲੱਗੂਗਾ ਹੀ ਪਤਾ ਤੈਨੂੰ ਤਾਂ ਉਦੋਂ ਪਤਾ ਲੱਗੂਗਾ ਜਦੋਂ ਜ਼ਮੀਨ ਨੰਗ ਹੋ ਕੇ ਬਹਿ ਗਿਆ ਫੇਰ ਪਤਾ ਲੱਗੂਗਾ ਖਵਾਈ ਜੇ ਇਹਨਾਂ ਨੂੰ ਕਮਾ ਕਮਾ ਕੇ ਖੇਤੀ ਤੂੰ ਕਰਦਾ ਐਸ਼ਾ ਉਹ ਕਰਦਾ ਅਗਲਾ ਚਲ ਆਇਆ ਫਿਰ ਹੌਲੀ ਹੌਲੀ ਪਾਸਾ ਛੱਟ ਹੋ ਜੂਗਾ ਉਹ ਐਵੇਂ ਲੱਗਦਾ ਹਜੇ ਪੜਾਈ ਦੇ ਵਿੱਚ ਸੈੱਟ ਸੁੱਟਣੀ ਹੁੰਦਾ ਉਹ ਚੰਬੜਿਆ ਹੋਇਆ ਪੂਰਾ ਜਵਾਕ ਉਹ ਜੇ ਲੱਗ ਵੀ ਗਿਆ ਨਾ ਕਿਤੇ ਤੈਨੂੰ ਕੋਈ ਪੰਜੀ ਦੀਵਾਲ ਨਹੀਂ ਹੈਗੀ ਉਹਦੀ ਇਹ ਚੋੜ ਜੀ ਚ ਫਿਰਦਾ ਉਹ ਤੈਨੂੰ ਉਹਦੇ ਗੱਲ ਕਹਿੰਦਾ ਤਾਂ ਸੀਗਾ ਉਹ ਕੀ ਕਹਿੰਦਾ ਸੀ ਵੀ ਮੈਂ ਤੈਨੂੰ ਭਾਬੀ ਮੈਂ ਤੁਹਾਨੂੰ ਪੈਸੇ ਦੇਣੇ ਆ ਫੜ ਲਈ ਇਹ ਤਾਂ ਕੈਸ਼ ਚਲ ਜਦੋਂ ਲੱਗੂਗਾ ਫਿਰ ਦੇ ਦੂ ਆਪਾਂ ਨੂੰ ਆਪਾਂ ਨੇ ਕੀ ਲੈਣਾ ਹੈ ਲੱਗੇ ਨਾ ਲੱਗੇ ਆਪਾਂ ਆਪਦੀ ਕਮਾ ਕੇ ਖਾ ਲਿਆ ਕਰਾਂਗੇ ਤੂੰ ਦੱਸ ਤੋ ਕਿ ਟਿੰਡੀਆਂ ਲੈਣੀਆਂ ਨੇ ਚਲ ਪਕਾ ਲੈ ਕਈ ਗੱਲਾਂ ਉਸੇ ਮਗਰ ਪੈ ਰਿਹਾ ਕੋਈ ਨਾ ਮੇਰਾ ਪਰ ਪਹਿਲੀ ਥੱਕਿਆ ਥੱਕਿਆ ਆਇਆ ਮੈਂ ਆਪਣੇ ਬੱਚੇ ਤੇ ਮਾਣ ਹੁੰਦਾ ਦਿਓਰਾਂ ਜੇਠਾਂ ਤੇ ਕਾਹਦਾ ਮਾਣ ਹੈ ਕੱਲ ਨੂੰ ਅਗਲੇ ਦੀ ਘਰ ਵਾਲੀ ਕੀ ਤੇ ਕਹੇ ਜੀ ਅਜੇ ਚਲ ਕੋਈ ਨਾ ਫਿਰ ਦੇਖੀ ਜਾਊਗੀ ਨਾ ਦੇਖੀ ਦੁਖੀ ਜਾਊਗੀ ਨਾ ਬਸ ਕਹਿ ਦੇ ਬਾਪੂ ਨੂੰ ਕਹਦੇ ਕਰਕੇ ਅੱਡ ਪਰ ਅਸੀਂ ਆਪਾਂ ਨੂੰ ਵੇਟ ਸਕਦਾ ਚਲ ਕੋਈ ਨਾ ਕਹਿ ਦੂੰ ਮੈਂ ਬਾਪੂ ਨੂੰ ਹਾਂ ਆਹ ਰੋਟੀ ਜੇ ਦਿਖਾਣੀ ਮੈਨੂੰ ਦੱਸ ਦੀ ਦੱਸ ਦੂੰ ਚੰਗਾ ਦਾ ਇਹ ਵੀ ਮਲਾ ਸੌਂਗਾ ਥੱਕ ਗਿਆ ਹੋਊਗਾ ਤਾਂ ਪਰ ਆਓ ਕਿਵੇਂ ਇਕੱਠੇ ਜੀ ਆ ਗਏ ਅੱਜ ਮੈਂ ਕਿਉਂ ਇਕੱਠੇ ਜੀ ਆ ਨਹੀਂ ਸਕਦੇ ਹੈ ਮੈਨੂੰ ਕੋਈ ਹੜਤਾਲ ਹੋਈ ਵੀ
ਮਾਰ ਬੋਲ ਉਹਨਾਂ ਹੀ ਮਾਰ ਲਾਣਾ ਰੀਤਾ ਨਾ ਮੈਂ ਉਹਨਾਂ ਬੋਲਾਂ ਰੀਤਾ ਰੀਤਾ ਹਾਂਜੀ ਉਹਨੂੰ ਮਾਰਾ ਸਾਹਿਬ ਜਾਦੇ ਨੂੰ ਕਰੀ ਆ ਹੀ ਨਹੀਂ ਗਾ ਹੈ ਨਹੀਂ ਚਲਾ ਜੂਗਾ ਉਹ ਤਾਂ ਕਿੱਥੇ ਹੈਗਾ ਬਾਪੂ ਮੈਂ ਆਪ ਸਫਾਕ ਭਾਲਦਾ ਸੀ ਵੀ ਜਾ ਇਕੱਠੇ ਰਹਾਂਗੇ ਇਕੱਠਿਆਂ ਦਾ ਵੀ ਇਕਾ ਹੋ ਜਾਂਦਾ ਜਦੋਂ ਕੰਮ ਹੀ ਨੀ ਕਰਦਾ ਫਿਰ ਇਕੱਠੇ ਰਹਿ ਕੇ ਕੀ ਕਰੋਗੇ ਤੂੰ ਕਿਹੜਾ ਇਕੱਲਾ ਨੌਕਰ ਆ ਨੌਕਰ ਤਾਂ ਨਹੀਂ ਨੌਕਰ ਵਾਲੀ ਗੱਲ ਨੀ ਹੁੰਦੀ ਖੇਤੀ ਤਾਂ ਚਾਹੇ ਬੇਸ਼ਕ ਘੱਟ ਕਰ ਲੈ ਪਰ ਕਰਤਾ ਲਵੇ ਪੜ੍ਹਾਈ ਵੀ ਕਰੀ ਜਾਵੇ ਨਾਲ ਨਾਲ ਇਹ ਥੋੜਾ ਵੀ ਹਰੇਕ ਗੱਲ ਚ ਅੱਡੇ ਤੋਂ ਜਨਾਨੀਆਂ ਕੋਲ ਅੜਦਾ ਵੱਡਾ ਘਰ ਚੋ ਇਹ ਤੈਨੂੰ ਕੀ ਦੱਸਾਂ ਪਤਾ ਪੜ੍ਹਾਉਣ ਚ ਕਿਹਦਾ ਜੀ ਨੀ ਕਰਦਾ ਇਹ ਕਰ ਮੇਰਾ ਪੁੱਤ ਨੀ ਗਾ ਮੈਂ ਤਾਂ ਬਥੇਰਾ ਪੜ੍ਹਾਉਂਦਾ ਸੀਗਾ ਆ ਸਕੂਲ ਚ ਵੀ ਲੈ ਕੇ ਨਾ ਗਦੀਆਂ ਵਗ ਜਾਂਦਾ ਸੀ ਗਦੀ ਚੜ ਕੇ ਭੱਜ ਜਾਂਦਾ ਦੱਸ ਹੁਣ ਮੈਂ ਕੀ ਕਰਾਂ ਬਥੇਰਾ ਮੈਨੂੰ ਇਹ ਪੜ੍ਹ ਜੇ ਪਰ ਇਹ ਫੇਲ ਹੋ ਗਿਆ ਮੁੜ ਕੇ ਖੇਤ ਦੇ ਕੰਮਾਂ 'ਚ ਜ਼ਿਆਦਾ ਧਿਆਨ ਸੀ ਤਾਂ ਇਹਦਾ ਕਹਿੰਦਾ ਮੈਂ ਖੇਤੀ ਕਰੂੰਗਾ ਮੁੜ ਕੇ ਖੇਤੀ ਕਰਨ ਲੱਗ ਗਿਆ ਮਾਂ ਭਾਈ ਖੇਤੀ ਕਰ ਲਾ ਚੱਲ ਇਹ ਖੇਤ 'ਚ ਬਹਿ ਗਿਆ ਉਹ ਹੁਣ ਪੜ੍ਹਨ ਲੱਗ ਗਿਆ ਆਹ ਗੱਲ ਲੱਗੀ ਸਾਰੀ ਹੁਣ ਤੁਹਾਨੂੰ ਐਂ ਲੱਗਦਾ ਵੀ ਉਹ ਕੰਮ ਨਹੀਂ ਕਰਦਾ ਹੁਣ ਇੱਕ ਕੰਮ ਹੀ ਹੋਊਗਾ ਤੁਹਾਨੂੰ ਵੀ ਪਤਾ ਚੱਲ ਜਿੱਦੇ ਮਾੜਾ ਮੋਟਾ ਹੁੰਦਾ ਉਹ ਕਰ ਲੈਂਦਾ ਗਾ ਉਹ ਤਾਂ ਠੀਕ ਹੈ ਬਾਪੂ ਜੀ ਚਲੋ ਛੋਟਾ ਹੁੰਦਾ ਖੇਤੀ 'ਚ ਪੈ ਗਿਆ ਫਿਰ ਹੁਣ ਇਹਨੇ ਲੋਕਾਂ ਦਾ ਤਾਂ ਠੇਕਾ ਲਿਆ ਵੀ ਚੰਨੀ ਵਾਲੀ ਖੇਤੀ ਵੀ ਇਹੀ ਕਰੇ ਆਪਣਾ ਤਾਂ ਸਾਂਭ ਹੀ ਸਕਦਾ ਮਾੜਾ ਚੰਨੀ ਵਾਲੀ ਕਿੱਥੋਂ ਆ ਗਈ ਹੁਣ ਤਾਂ ਆਪਾਂ ਪਰਿਵਾਰ ਇਕੱਠਾ ਸਾਰਾ ਇੱਕ ਹੁੰਦਾ ਹੁੰਦਾ ਇਹ ਹੈ ਠੇਕੇ ਨਹੀਂ ਹੁੰਦੇ ਇਹ ਜਿੰਨਾ ਚਿਰ ਆਪਾਂ ਇਹ ਇਕੱਠੇ ਆਂਗੇ ਜੇ ਚੰਨੀ ਦਾ ਤਾਂ ਫੇਰ ਹੋ ਜੇ ਚੰਨੀ ਅੱਡ ਹੋ ਗਈ ਜੇ ਤੁਸੀਂ ਅੱਡ ਹੋ ਚੰਨੀ ਦਾ ਵਾਹਣ ਫਿਰ ਕਰ ਫਿਰ ਤੂੰ ਇਹਨੂੰ ਕਹਿ ਸਕਦੇ ਹੁੰਦਾ ਆਪਣਾ ਪਰਿਵਾਰ ਇਕੱਠਾ ਹੈਗਾ ਇਹ ਕਰ ਲੈ ਚੋ ਕਰ ਲੈ ਘਰੇ ਗੱਲ ਤਾਂ ਘਰੇ ਹੀ ਹੈ ਨਾ ਨਾ ਬਾਪੂ ਮੈਨੂੰ ਨਹੀਂ ਇਹਦਾ ਦੁੱਖ ਦੇ ਬਾਪੂ ਹੁਣ ਕਹਿੰਦਾ ਕੀ ਆ ਕੇ ਡਿੱਗਦਾ ਨਾ ਮੈਨੂੰ ਪਤਾ ਕਿਵੇਂ ਜਦੋਂ ਰੋਂਦਾ ਹੁੰਦਾ ਮੇਰੀਆਂ ਲੱਤਾਂ ਦੁੱਖਦੇ ਜਦੋਂ ਪਾਣੀ ਰੱਖ ਕੇ ਅੱਧੀ ਅੱਧੀ ਰਾਤ ਨੂੰ ਆਉਂਦਾ ਮੈਨੂੰ ਨਹੀਂ ਦੇਖਿਆ ਨਾ ਸੰਤਾ ਬਾਪੂ ਮੇਰੀ ਗੱਲ ਸੁਣ ਤੂੰ ਹੁਣ ਚੰਨੀ ਕਹਿੰਦਾ ਕੀ ਆ ਮੈਨੂੰ ਐਂ ਦੱਸ ਉਹ ਚੰਨੀ ਦਾ ਜਿਹੜਾ ਕਹਿੰਦਾ ਕਹਿੰਦਾ ਹੁਣ ਇਹ ਆ ਵੀ ਮੈਨੂੰ ਪਤਾ ਅੱਧੀ ਦੇ ਸਾਹਮਣੇ ਕਹੀ ਜਾਂਦੀ ਆ ਉੱਥੇ ਜੇ ਤੂੰ ਅੱਡ ਹੋ ਕੇ ਰਾਜੀ ਹੈ ਨਾ ਆਪਾਂ ਅੱਡ ਕਰਦੇ ਨੇ ਕਲੇਸ਼ ਆਪਾਂ ਪਾਉਂਦੇ ਨਹੀਂ ਸਾਨੂੰ ਤੂੰ ਵੀ ਇਹੋ ਜਿਹੀ ਇਹ ਵੀ ਬਾਪੂ ਮੈਂ ਤਾਂ ਇਹਨੂੰ ਕਿੰਨੇ ਵਾਰੀ ਸਮਝਾਇਆ ਵੀ ਅੱਡ ਹੁਣ ਚ ਆਪਾਂ ਨੂੰ ਫਾਇਦਾ ਨਹੀਂ ਗਾ ਚੱਲ ਇਕੱਠੇ ਰਹੀ ਜਾਂਦੇ ਆ ਇੱਕ ਹੋ ਚੱਲ ਪੁੱਤ ਤੂੰ ਅੱਡ ਹੋ ਕੇ ਖੁਸ਼ ਆ ਨਾ ਹਾਂ ਬਾਪੂ ਮੈਂ ਤਾਂ ਖੁਸ਼ ਬਸ ਫਿਰ ਆਪਾਂ ਅੱਡ ਕਰ ਦਿੰਦੇ ਆ ਆਪਣੀ ਜ਼ਮੀਨ ਕਿੰਨੀ ਬਸ ਆਪਾਂ ਕਿਹੜਾ ਗਿਆ ਹੋਆ ਅੱਧੋ ਅੱਧੀ ਕਰ ਲਓ ਆਦੀ ਆਪਾਂ ਕਿਸੇ ਨੂੰ ਸੱਦਣਾ ਨਹੀਂ ਕਿਸੇ ਨੂੰ ਬੁਲਾਉਣਾ ਨਹੀਂ ਆ ਜਿਹੜੇ ਦੋ ਭਾਂਡੇ ਹੁੰਦੇ ਆ ਉਹ ਵੀ ਤੁਹਾਨੂੰ ਮਾਂ ਤੁਹਾਨੂੰ ਵੰਡ ਕੇ ਦੇ ਦੋ ਆਪਾਂ ਇਵੇਂ ਬਾਹਲਾ ਨਹੀਂ ਕਰਦੇ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ ਉਹ ਲੈ ਜਾਓ ਆਪਾਂ ਕਲੇਸ਼ ਨਹੀਂ ਪਾਉਣਾ ਦੂਜੀ ਉਹਨੂੰ ਛੱਡ ਦੇ ਬਸ ਚੱਲ ਨਾਲੇ ਬਾਪੂ ਇੰਨੇ ਦੇ ਨੂੰ ਅੱਕ ਲਾ ਜੂ ਮਾੜੀ ਮੋਟੀ ਕੋਈ ਕੰਮ ਧੰਦੇ ਲੱਗੂਗਾ ਨਹੀਂ ਉਹਨੇ ਐਂ ਵਿਹਲੇ ਨੇ ਫਿਰੀ ਜਾਣਾ ਸਾਰੀ ਉਮਰ ਤੈਨੂੰ ਦੱਸਤੀ ਗੱਲ ਜਿਹੜੀ ਚੀਜ਼ ਦੀ ਲੋੜ ਆ ਉਹ ਚੱਕ ਲੈ ਜਾਓ ਉਹ ਪਿਆ ਘਰ ਵਿਹਲਾ ਤੁਸੀਂ ਜਾ ਕੇ ਆਦਾ ਉਧਰ ਰਹੋ ਬਸ ਉਹ ਆਦਾ ਕਰੇ ਨਾ ਜਿਹੜੀ ਚੀਜ਼ ਦੀ ਲੋੜ ਆ ਲੈ ਤੁਹਾਨੂੰ ਕੋਈ ਨਹੀਂ ਹੋਊਗਾ ਉਹ ਪਰਲਾ ਕਰ ਆਪਣੇ ਵਿਹਲੇ ਹੀ ਆ ਲੈ ਲਾ ਤੈਨੂੰ ਮੈਂ ਕੀ ਆਖਿਆ ਜੀ ਵੀ ਇਕੱਠੇ ਰਹਿ ਪਾ ਆ ਲੈ ਲਾ ਕੋਠੀ ਉਹਨੂੰ ਦੇਤੀ ਤੇ ਆਪਾਂ ਨੂੰ ਫੇਰ ਉਹੀ ਦਿੱਤਾ ਤੇ ਫੇਰ ਤੂੰ ਹੋਰ ਸੀਰੀ ਰਲ ਜਾਏ ਘਰ ਤੂੰ ਹੀ ਗੱਲ ਕਹੀ ਜੀ ਦਾ ਕੋਈ ਨਹੀਂ ਹੋਣਾ ਚਾਹੀਦਾ ਮਣਾ ਮੋਟਾ ਤੂੰ ਗੋਲੇ ਧੰਦੇ ਕਰਦਾ ਰਿਹਾ ਤੇ ਘਰ ਤੈਨੂੰ ਉਹ ਆ ਗਿਆ ਡੰਗਰਾਂ ਵਾਲਾ ਚੱਲ ਮੈਂ ਤਾਂ ਉਹ ਚ ਵੀ ਗੁਜ਼ਾਰਾ ਕਰ ਲੂੰ ਜਿੱਤਾ 3 ਮਹੀਨੇ ਸਫਾਈ ਕਰਨ ਨੂੰ ਲੱਗ ਜਾਣਗੇ ਉੱਥੇ ਜਾਲੇ ਮਣ ਮਣ ਲੱਗੇ ਹੋਏ ਨੇ ਉਹ ਕੋਈ ਨਹੀਂ 2000 ਰੁਪਇਆ ਲੱਗ ਜੂ ਗੱਡਾ ਕਾ ਚਾਰ ਦਿਹਾੜੇ ਲਾ ਦੇਓ ਕਿੱਡਾ ਕੰਮ ਆ ਕੋਈ ਨਾ ਬਾਪੂ ਕਰ ਲਾ ਵੀ ਹੋਏ ਅੱਜ ਹੀ ਜਾਣਾ ਉਹਦਾ ਮਨ ਖੁਸ਼ ਚਾਹੀਦਾ ਬਾਪੂ ਕੋਈ ਨਾ ਹਾਂ ਉਹਨੂੰ ਸਹਿਜਾਦੇ ਨੂੰ ਚੁਣ ਦੋ ਮੈਲ ਜੇ ਮਣਾ ਮੋਟਾ ਘੱਟਾ ਹੋਰ ਲਵਾ ਲਿਆ ਮੈਂ ਤਾਂ ਕੋਈ ਗੱਲ ਨਹੀਂ ਬਾਪੂ ਜੇ ਫੇਰ ਵੀ ਲੋੜ ਹੋਈ ਬਾਪੂ ਮੈਨੂੰ ਦੱਸ ਦਿਆ ਕਰੀ ਉਹ ਤੈਨੂੰ ਦੱਸਾਂਗੇ ਹੋਰ ਕਿਹਨੂੰ ਦੱਸਾਂਗੇ ਹਜੇ ਵੀ ਸੰਗਤ ਸ਼ਰਮ ਨਾ ਮੰਨ ਵੀ ਤੈਨੂੰ ਮਿਲਿਆ ਕੀ ਆ ਹਜੇ ਵੀ ਲੋੜ ਹੋਈ ਇਹਨੂੰ ਦੱਸ ਦਿਓ ਮਹਾਰਾਜੇ ਕੋਈ ਨਾ ਫਿਰ ਬਾਪੂ ਆ ਇਹ ਕਿਉਂ ਆ ਇਹਨਾਂ ਨੇ ਤਾਂ ਅੱਡ ਹੁਣ ਨੂੰ ਕਿਹਾ ਉਹ ਤਾਂ ਛੋਟਾ ਹੋ ਜਾਂਦਾ ਹੈਗਾ ਕਰੀ ਜਾਣਾ ਮੈਂ ਤੁਹਾਨੂੰ ਕਹਿੰਦਾ ਇਕੱਠੇ ਕਰੀ ਚੱਲੋ ਮੈਂ ਕਹਿੰਦਾ ਤੁਹਾਨੂੰ ਕਿਤਾ ਅੱਡ ਹੋ ਜਾਓ ਬਾਪੂ ਦੇ ਲੱਛਣ ਹੀ ਨਹੀਂ ਹੈਗੇ ਨਾ ਖਾਵੇ ਪੀਵੇ ਟਾਈਮ ਨਾਲ ਫਿਰ ਉੱਤੋਂ ਆਰਡਰ ਲਾਉਂਦਾ ਵੀ ਦੱਸ ਮੈਂ ਤੇਰੇ ਨਾਲ ਤਾਂ ਨਹੀਂ ਵਿਆਹੀ ਹੋਈ ਇੱਕ ਨਾਲ ਵਿਆਹੀ ਕਿ ਮੈਂ ਸਾਰੇ ਟੱਬਰ ਨਾਲ ਵਿਆਹ ਕੇ ਆਈ ਆ ਉਹ ਚੱਲ ਬਤ ਕੋਈ ਨਹੀਂ ਘਰੇ ਤਾਂ ਚੀਜ਼ ਨੂੰ ਕਿਹਾ ਜਾਂਦਾ ਹੁਣ ਮੈਂ ਵੀ ਤੈਨੂੰ ਕਹਿ ਸਕਦਾਗਾ ਇਹ ਤਾਂ ਐਂ ਨਹੀਂ ਹੁੰਦਾ ਤੁਸੀਂ ਤਾਂ ਮੇਰੇ ਮਾਂ ਪਿਓ ਕਹਿ ਸਕਦੇ ਜਿਵੇਂ ਉਹ ਅੱਡੇ ਲਾਉਂਦਾ ਐ ਨਹੀਂ ਨਾ ਫਿਰ ਗੱਲ ਚੱਲਦੀ ਹੈਗੀ ਚਲੋ ਕੋਈ ਨਹੀਂ ਪਰ ਕੋਈ ਨਾ ਬਾਪੂ ਲੈ ਲਾਂਗੇ ਐਵੇਂ ਬੜਾ ਹੁਕਮ ਦੀ ਲੋੜ ਨਹੀਂ ਤੇ ਇਹਨਾਂ ਨੂੰ ਦੇ ਦੋ ਚੀਜ਼ਾਂ ਵੱਧ ਦੇ ਦੀ ਕੱਲ ਨੂੰ ਐਂ ਨਾ ਕਹੇ ਸਾਰੇ ਪਿਓ ਨੇ ਸਾਨੂੰ ਕੀ ਦਿੱਤਾ ਨਾ ਵੱਧ ਨੂੰ ਤਾਂ ਕੀ ਆ ਬਾਪੂ ਸਾਨੂੰ ਤਾਂ ਜਿਹੜੀ ਆਉਂਦੀ ਆ ਬਸ ਉਹੀ ਦੇ ਦੀ ਠੀਕ ਹੈ ਜੇ ਦਾ ਕੋਈ ਘਰ ਮਾੜਾ ਗਾ ਚਲ ਤੁਸੀਂ ਘਰ ਮਾੜਾ ਸਮਝਦੇ ਹੋ ਉਹ ਜਿਹਾ ਸੁਣਦਾ ਅੱਗੇ ਲਾ ਜ਼ਮੀਨ ਦਾ ਵੱਧ ਦੇ ਨਾ ਵੱਧ ਦੀ ਵੀ ਲੋੜ ਨਹੀਂ ਬਾਪੂ ਇਹ ਜਿਹਾ ਕੋਈ ਗੱਲ ਨਹੀਂ ਨਹੀਂ ਪਤਾ ਮੈਂ ਤਾਂ ਆਪਦਾ ਕਰਕੇ ਆਪਾਂ ਵੀ ਮੈਨੂੰ ਤਾਂ ਦੋਨੇ ਇੱਕੋ ਹੀ ਆ ਮੈਂ ਕਿਹਾ ਛੋਟੇ ਦਰਾਰ ਕਰਾਂ ਇੱਕ ਨੂੰ ਚੰਗਾ ਦੇਵਾਂ ਇੱਕ ਨੂੰ ਮਾੜਾ ਦੇਵਾਂ ਚਲ ਜੇ ਇਹ ਜਾ ਉਹ ਮਾੜਾ ਗਾ ਅੱਧਾ ਕਿੱਲਾ ਸੇ ਕੋਈ ਨਾ ਬਾਪੂ ਜਾਹੀ ਜਾਂ ਕਰੂਗਾ ਉਹ ਜਾਂ ਭਰ ਲੂ ਆਪੀ ਆ ਅੱਧਾ ਕਿੱਲਾ ਜ਼ਮੀਨ ਦਾ ਅੱਧਾ ਦੇ ਦੇਾਂਗੇ ਚ ਕਿਹਾ ਨਹੀਂ ਉਹ ਕਰੀ ਉਹ ਆਪੇ ਭਰ ਜ਼ਿਆਦਾ ਹਵਾ ਚ ਉੱਡਦਾ ਫਿਰਦਾ ਉਹਨੂੰ ਫੇਰ ਪਤਾ ਲੱਗੂਗਾ ਕੋਈ ਨਾ ਮਲਾਜ ਤਾਂ ਨਹੀਂ ਹੈਗਾ ਮੇਰੇ ਭਰਾ ਪਰ ਜੀ ਮੈਨੂੰ ਸਮਝਾਉਂਦੇ ਨੇ ਉਹਨੂੰ ਦੁੱਖ ਲੱਗਦਾ ਵੀ ਮੈਨੂੰ ਕੰਮ ਨੂੰ ਕਹਿੰਦੇ ਉਹ ਨਹੀਂ ਪਤਾ 20 ਕਿੱਲੇ ਦਾ 20 ਲੱਖ ਤਾਂ ਜ਼ਮੀਨ ਆ ਹੁਣ ਡੇਢ
ਯਾਰ ਥਾਂ ਉਹਨਾਂ ਹੈਗਾ ਹੀ ਆ ਪਾਉਣ ਤੇ ਪੈਸੇ ਲੱਗਣਗੇ ਉਹੀ ਤੁਹਾਨੂੰ ਅੱਧਾ ਕਿੱਲਾ ਜ਼ਮੀਨ ਦਾ ਵੱਧ ਦੇ ਦਿੰਦੇ ਉਹ ਆਦ ਭਾਵੇਂ ਤੁਸੀਂ ਵੇਚ ਕੇ ਪਾਓ ਮੈਨੂੰ ਕੋਈ ਚੱਕਰ ਨਹੀਂ ਭਾਵੇਂ ਆਪਦੀ ਕਮਾਈ ਕਰਕੇ ਪਾਓ ਤੁਸੀਂ ਪਾਉਣਾ ਮੈਂ ਤੁਹਾਨੂੰ ਅੱਧਾ ਕਿੱਲਾ ਜ਼ਮੀਨ ਦਾ ਵੱਧ ਦੇ ਦੂੰ ਮੈਂ ਤੁਹਾਡੇ ਨਾਲ ਕੋਈ ਫਰਕ ਨਹੀਂ ਰੱਖਦਾ ਬਸ ਆਹ ਆਪਾਂ ਨੂੰ ਛੱਡ ਦਿਆਂ ਗੱਲਬਾਤ ਇੱਕੋ ਹੀ ਆ ਮੈਨੂੰ ਤਾਂ ਤੁਹਾਨੂੰ ਦੋਨੇ ਇੱਕੋ ਜਿਹੇ ਆ ਬਸ ਉਹਨੂੰ ਆਪਾਂ ਅੱਧਾ ਕਿੱਲਾ ਘੱਟ ਦੇ ਦੇਵਾਂਗੇ ਉਹ ਕੋਈ ਚੱਕਰ ਨਹੀਂ ਤੁਹਾਡੇ ਨਾਲ ਅੱਧਾ ਕਿੱਲਾ ਮੈਂ ਪੱਕਾ ਵੱਧ ਨਾ ਲਵਾ ਦੂੰਗਾ ਆਪਾਂ ਤੁਹਾਡੇ 'ਚ ਕੋਈ ਫਰਕ ਸ਼ਰਕ ਨਹੀਂ ਰੱਖਦੇ ਆਹੋ ਚਲੋ ਠੀਕ ਆ ਜਾ ਕੇ ਅੱਧਾ ਸਮਾਰ ਲਓ ਤੁਸੀਂ ਫਿਰ ਚੱਲ ਠੀਕ ਆ ਬਾਪੂ ਯਾਰ ਆਹੋ ਹਾਂ ਲੈ ਤੂੰ ਰੋਜ਼ ਕਰਦੇ ਆ ਰੋ ਰੋ ਦਾ ਕੰਨ ਬੈਠਾ ਹੁਣ ਆ ਗਿਆ ਚੌਧਰੀ ਇਹ ਇਸ ਤੋਂ ਚੱਲ ਕੀ ਕਹੀ ਨਾ ਸਮਾਰ ਲਓ ਸਮਾਰ ਲਓ ਓਏ ਉਹਨਾਂ ਨੂੰ ਕਹਿੰਦਾ ਸੀਗਾ ਪਾਲਕਾ ਮੈਂ ਉਹਨਾਂ ਨੂੰ ਦੇਤਾ ਰੋ ਰੋ ਦਾ ਕੰਮ ਨਿਬੇੜਤਾ ਮੈਂ ਤਾਂ ਅੱਡ ਕਰਤੇ ਤੇ ਹੁਣ ਅੱਡ ਤਾਂ ਕਰਨੇ ਜੀ ਫਿਰ ਐਵੇਂ ਰੋ ਦਾ ਤੂੰ ਨਹੀਂ ਕੰਮ ਕਰਦਾ ਉਹ ਨਹੀਂ ਕਰਦਾ ਉਹ ਵੱਧ ਕਰਦਾ ਉਹ ਘੱਟ ਕਰਦਾ ਮੈਂ ਤਾਂ ਰੋ ਰੋ ਦਾ ਕੰਮ ਹੀ ਨਿਬੇੜਦਾ ਚੱਲ ਵਧੀਆ ਕੀਤਾ ਬਾਪੂ ਹੁਣ ਪਤਾ ਲੱਗੂ ਤਨ ਉਹਨੂੰ ਦੇਖ ਜਿਹੇ ਜਾ ਘਰ ਚੰਗਾ ਸੀ ਉਹਨੂੰ ਅੱਧਾ ਕਿੱਲਾ ਮੈਂ ਜ਼ਮੀਨ ਦਾ ਵੱਧ ਦੇਤਾ ਕੱਲ ਨੂੰ ਉਹਨੇ ਕਹੀ ਐਂ ਕਰਤਾ ਬਾਹੂ ਕਰਤਾ ਚੱਲ ਕੋਈ ਗੱਲ ਨਹੀਂ ਬਾਪੂ ਜਿਵੇਂ ਕਰਦਾ ਸਹੀ ਕਰਤਾ ਹੁਣ ਤੂੰ ਬੜਾ ਖੁਸ਼ ਹੈਗਾ ਫਿਰ ਮਾਂ ਮੈਂ ਕਿੱਥੇ ਖੁਸ਼ ਆ ਮੈਂ ਤੇ ਕਹਿੰਦਾ ਇਹ ਸਾਰੇ ਇਕੱਠੇ ਰਹਿੰਦੇ ਤੇ ਵਧੀਆ ਸੀ ਹੁਣ ਅੱਡੋ ਅੱਡ ਹੋ ਗਏ ਰੋਜ਼ ਕਲੇਸ਼ ਰਹਿੰਦਾ ਹੀ ਕਰੇ ਚੱਲ ਕਲੇਸ਼ ਤੇ ਖਤਮ ਹੋਇਆ ਉਹ ਕਲੇਸ਼ ਦਾ ਕਾਹਦਾ ਸੀਗਾ ਉਹ ਤੈਨੂੰ ਕੰਮ ਨੂੰ ਕਹਿ ਦਿੰਦੇ ਸੀਗੇ ਤੂੰ ਜਵਾਬ ਦਿੰਦਾ ਆਹੀ ਕਲੇਸ਼ ਸੀ ਹੋਰ ਕਲੇਸ਼ ਕਾਹਦਾ ਸੀਗਾ ਉਹ ਬਾਪੂ ਉਹਨਾਂ ਨੂੰ ਸੋਚਣਾ ਚਾਹੀਦਾ ਪੜ੍ਹਦਾ ਮੈਂ ਓਏ ਉਹ ਤਾਂ ਸੋਚ ਲੈਂਦਾ ਸੀ ਤੇਰਾ ਭਰਾ ਸੀਗਾ ਉਹ ਗਾਹਾਂ ਜਿਹੜੀ ਆਈ ਉਹ ਨਹੀਂ ਸੋਚਦੀ ਸੀ ਨਾ ਉਹ ਗੁੱਸਾ ਕਰਦੀ ਸੀ ਵੀ ਇਹ ਕੰਮ ਕਰੀ ਜਾਂਦਾ ਸਾਥ ਨੂੰ ਉਹ ਕਰਦਾ ਨਹੀਂ ਗੱਲ ਆਇਆ ਸੀ ਜੇ ਇਕੱਠਾ ਰਹਿੰਦੇ ਨੇ ਵਧੀਆ ਚਾਰ ਕੁਸ ਬਣਾ ਲੈਂਦੇ ਓਹੋ ਤੇ ਮੈਂ ਤੈਨੂੰ ਕਦੋਂ ਕਹਿਣਾ ਵੀ ਇਕੱਠੇ ਨਾਲ ਦੀ ਰੀਸ ਨਹੀਂ ਮੈਂ ਤਾਂ ਵਿਲਕੀ ਗਿਆ ਜਦੋਂ ਪਤਾ ਲੱਗ ਗਿਆ ਪਾਣੀ ਸ਼ੇਰ ਉੱਤੋਂ ਜਾਂਦਾ ਮੈਂ ਤਾਂ ਹੀ ਕਰਤੇ ਐਵੇਂ ਇੱਥੇ ਲੜ ਪਾਉਂਗਾ ਉਹਨੂੰ ਕੋਈ ਚੰਗਾ ਨਹੀਂ ਹੁੰਦਾ ਜਰੂਰ ਕੱਢਣਾ ਮੈਂ ਨੌਕਰੀ ਲੱਗ ਜਾਂਦਾ ਉਹ ਖੇਤ ਦਾ ਕੰਮ ਕਰੀ ਜਾਂਦਾ ਰਹਿੰਦਾ ਵਧੀਆ ਚਾਰ ਰੁਪਏ ਜੋੜ ਕੇ ਹੋਰ ਬਾਹਨ ਬਣਾ ਲੈਂਦੇ ਤੇ ਚੰਨੀ ਤੂੰ ਵੀ ਉਹਨੂੰ ਗੋਰੇ ਨੂੰ ਨਾ ਪੁੱਠੇ ਜਵਾਬ ਦਿੰਦਾ ਸੀ ਜਦੋਂ ਤੈਨੂੰ ਕੋਈ ਖੇਤ ਬੰਨੇ ਵਾਸਤੇ ਕਹਿਣਾ ਹੁੰਦਾ ਸੀਗਾ ਕਦੇ ਉਹ ਚੱਲ ਛੱਡੋ ਜਿਹੜਾ ਹੋ ਗਿਆ ਹਵਾ ਗਿਆ ਚੱਲ ਹੁਣ ਅੱਡ ਹੋ ਗਏ ਹਵਾ ਗਏ ਚੱਲ ਭਾਈ ਉਹ ਆਦਾ ਕਰੂਗਾ ਤੂੰ ਆਦਾ ਕਰੀ ਕੀ ਅੱਡ ਹੋ ਗਏ ਹਵਾ ਗਏ ਦੋ ਟੋਟਰੂ ਸੀਗੇ ਉਹੀ ਵੰਡੇ ਗਏ ਉਹ ਚੱਲ ਕੋਈ ਨਹੀਂ ਹਲਦੀ ਹੁੰਦੀ ਕੋਈ ਗੱਲ ਨਹੀਂ ਉਹ ਦੋ ਹੋਰ ਆ ਜਾਣਗੇ ਚੱਲ ਤੂੰ ਐ ਕਰ ਰੋਟੀ ਲਿਆ ਲਿਆਉਣੀ ਆ ਰੋਟੀ ਕਰਵਾ ਕੀ ਹੋ ਸਰ ਆਪਣੀ ਬੇਟੀ ਐ ਤੇਰਾ ਸਮਾਨ ਹੀ ਬਾਲਾ ਸੀਗਾ ਇੱਧਰ ਉੱਧਰ ਕਰਦੇ ਆ ਥੱਕ ਗਈ ਬਸ ਝਾੜੂ ਜਿਹਾ ਰਹਿ ਗਿਆ ਮੈਂ ਉਧਰੋਂ ਝਾੜੂ ਫੜ ਲਿਆ ਮੈਂ ਮਾੜਾ ਜਿਹਾ ਹਾਂ ਆ ਗਈ ਮੈਂ ਹੁਣੇ ਹਾਂ ਭੱਬੀ ਕਿੱਧਰ ਆ ਕੇ ਇੱਕਾਂ ਦੇ ਚੱਕਦੇ ਝਾੜੂ ਮਾਰੂ ਮੂੰਹ ਤੇ ਝਾੜੂ ਝਾੜੂ ਇਹ ਮੇਰਾ ਤੇਰਾ ਹਾਂ ਛੱਡ ਦੇ ਤੁਹਾਨੂੰ ਅੱਡ ਕਰਤਾ ਜਾ ਭਗ ਜਾ ਬੇ ਗੋਰੇ ਦੇ ਕਿਹੜਾ ਉਹ ਪਿਓ ਨਹੀਂ ਹੈਗਾ ਆ ਝਾੜੂ ਨੂੰ ਨਾਲੇ ਇਕੱਠ ਚ ਆਇਆ ਹੋਇਆ ਹਰੇਕ ਚੀਜ਼ ਸੇ ਆਪਦੀ ਮੱਲ ਮਾਰੀ ਜਾਂਦੇ ਜੀ ਤੁਹਾਨੂੰ ਦੇਤੀ ਨਾ ਉਹ ਘਰ ਦੇਤਾ ਤੇ ਨਵਾਂ ਲੈ ਕੇ ਆਓ ਇੱਥੋਂ ਕੁਝ ਨਹੀਂ ਮਿਲਦਾ ਤੁਹਾਨੂੰ ਜਾ ਭਾਗ ਜਾ ਭਾਗ ਜਾ ਕਿਵੇਂ ਕਰਦਾ ਹੰਕਾਰਿਆ ਹੋਇਆ ਹਾਂ ਉਹ ਤਾਂ ਅੱਡ ਹੋਣ ਨੂੰ ਕਹਿੰਦੀ ਸੀ ਹਾਂ ਝਾੜੂ ਵੀ ਨਹੀਂ ਲੈਤਾ ਜਾਂਦਾ ਮਰ ਜਾਣਾ ਚੁੱਲ੍ਹੇ 'ਚ ਪੈਣਾ ਕੀ ਹਾਲ ਹਿੱਲੇ ਕਰਦਾ ਗਿੱਠ ਦਾ ਬੰਦਾ ਨਹੀਂ ਤਪਾ ਰੱਖਿਆ ਸਾਰੇ ਘਰ ਨੂੰ ਕੀ ਹੋਗਾ ਗਾਲਾਂ ਜਿਹੀਆਂ ਕੱਢੀ ਹੋਣੀਆਂ ਗਾਲਾਂ ਨਾ ਕੱਢਾਂ ਤੇ ਕੀ ਕਰਾਂ ਉਹ ਬੋਨਾ ਮਰ ਗਿਆ ਹੱਥ 'ਚ ਝਾੜੂ ਖੋਲਿਆ ਮੇਰੇ ਚੱਲ ਕੋਈ ਨਾ ਫਿਰ ਝਾੜੂ ਖੋਲਿਆ ਚੱਲ ਕੋਈ ਨਹੀਂ ਮੈਂ ਆਪੇ ਨੇ ਤੈਨੂੰ ਨਵਾਂ ਲਿਆ ਦਿੰਦਾ ਦੁਕਾਨ ਤੋਂ ਵੀ ਤੂੰ ਤਾਂ ਨਵਾਂ ਲਿਆ ਦੇਂਗਾ ਦੁਕਾਨ ਤੋਂ ਤੇਰਾ ਕਿਹੜਾ ਉਹ ਬਾਪ ਨਹੀਂ ਹੈਗਾ ਤੂੰ ਕਿਹੜਾ ਮਗਰੋਂ ਆਇਆ ਮੈਂ ਚੱਲ ਕੋਈ ਨਾ ਮੈਂ ਆਪੇ ਲਿਆ ਦਿੰਦਾ ਆਪੇ ਲਿਆ ਦਿੰਨੇ ਕੋਈ ਨਾ ਐਡਾ ਹੰਕਾਰ ਹੈ ਬੰਦਾ ਨਹੀਂ ਮੈਂ ਦੇਖਣਾ ਕਿਤੇ ਐਡਾ ਹੰਕਾਰ ਉਹਨੂੰ ਲੈ ਝਾੜੂ ਹੀ ਹੱਥ 'ਚ ਖੋਲਿਆ ਉਦੋਂ ਨਹੀਂ ਉਹਨੂੰ ਦੀਦਾ ਸੀ ਜਦੋਂ ਚਾਹਾਂ ਰੋਟੀਆਂ ਗਰਮ ਮੇਰੇ ਹੱਥ ਦੀਆਂ ਖਾਂਦਾ ਸੀਗਾ ਮਰੂਗਾ ਇਹ ਜੇ ਛੇਤੀ ਮਰਦੇ ਹੁੰਦੇ ਨੇ ਇਹ ਜੇ ਕੀ ਕਰੀ ਜਾਂਦੇ ਹੋ ਉਹ ਕੁਛ ਨਹੀਂ ਮੈਂ ਤਾਂ ਚਾਨਣਾ ਨਹੀਂ ਜਿਹੜਾ ਬਾਲਿਆਂ ਵਾਲੀ ਵਾਲਾ ਉਹਦੇ ਫਿਲਮਾਂ ਦੇਖੀ ਨਾ ਬਹੁਤ ਵਧੀਆ ਹੁੰਦੀਆਂ ਦੇਖ ਸਾਰੇ ਪਰਿਵਾਰ ਦੀ ਵੀਡੀਓ ਪਾਉਂਦਾ ਉਹ ਐ ਤਾਂ ਮੈਨੂੰ ਵੀ ਪਤਾ ਹੈ ਮੈਂ ਵੀ ਦੇਖਦੀ ਹੁੰਨੀ ਆ ਮੇਰਾ ਤਾਂ ਨਾ ਜੀ ਨਹੀਂ ਲੱਗਦਾ ਜਵਾਕਾਂ ਬਿਨਾ ਹੁਣ ਕੀ ਹੋਵੇ ਤੈਨੂੰ ਆ ਗੋਰੇ ਬਿਨਾ ਜੀ ਨਹੀਂ ਲੱਗਦਾ ਹੱਥ ਨੇ ਆ ਕੇ ਕੋਲੇ ਬਹਿਣਾ ਹੀ ਬਹਿਣਾ ਕਿੰਨਾ ਹੀ ਕੰਮ ਤੋਂ ਥੱਕਿਆ ਆਇਆ ਹੁੰਦਾ ਖੇਤ ਵੱਲੋਂ ਉਹਨੇ ਹਾਲ ਚਾਲ ਪੁੱਛਣੇ ਪੁੱਛਣਾ ਮੇਰਾ ਆ ਨਾਲੇ ਆਪਣੇ ਚੰਨੀ ਦਾ ਤਾਂ ਤੈਨੂੰ ਪਤਾ ਹੈਗਾ ਕੱਲਾ ਕਿਤਾਬੀ ਕੀੜਾ ਗਾ ਜਾਂ ਟਿਊਸ਼ਨ ਜਾਣਾ ਗਾ ਜਾਂ ਅੰਦਰ ਵੜ ਕੇ ਪੈ ਜਾਂਦਾ ਮੋਬਾਈਲ ਦੇਖਣ ਲੱਗ ਜਾਂਦਾ ਗਾ ਉਹ ਜਦੋਂ ਇਹਦਾ ਪਹਿਲੇ ਦਿਨ ਤੋਂ ਤੈਨੂੰ ਪਤਾ ਪੜ੍ਹਾਈ ਵੱਲ ਨਹੀਂ ਧਿਆਨ ਆ ਇਹਨਾਂ ਇਹਦਾ ਧਿਆਨ ਪੜ੍ਹਨ 'ਚ ਆ ਉਹ ਤੈਨੂੰ ਪਤਾ ਹੈਗਾ ਵੀ ਖੇਤੀ ਨਾਲ ਸੀਗਾ ਤੇ ਆ ਕੇ 10 ਮਿੰਟ ਤੇਰੇ ਕੋਲ ਹੀ ਬਹਿ ਜਾਂਦਾ ਸੀਗਾ ਮੇਰਾ ਵੀ ਹਾਲ ਚਾਲ ਪੁੱਛ ਲੈਂਦਾ ਸੀਗਾ ਉਹ ਸਾਰਾ ਕੁਝ ਕਰਨਾ ਪੈਂਦਾ ਇਮਨੇ ਕਰ ਤੈਨੂੰ ਕਿਹੜਾ ਕੋਈ ਦੂਰ ਆ ਜੇ ਤੈਨੂੰ ਨਹੀਂ ਮਨ ਲੱਗਦਾ 10 ਮਿੰਟ ਤੋਂ ਉਹਦੇ ਕੋਲ ਜਾਏ ਮੈਂ ਤਾਂ ਤੈਨੂੰ ਆਈ ਕਹਿ ਨਹੀਂ ਸੀਗੀ ਮੈਂ ਜਾ ਰਹਾ ਮੈਂ ਮੇਰੇ ਤਾਂ ਨਾ ਦਿਲ ਜਾ ਖੁਸ਼ੀ ਆਂਦਾ ਹੋਰ ਹੀ ਹੋਈ ਜਾਂਦਾ ਅੰਦਰੋਂ ਫਿਰ ਜਾਏ ਆਪਾਂ ਨੂੰ ਕੋਈ ਰੋਕ ਟੋਕ ਇੱਥੇ ਵੀ ਆਪਾਂ ਨੂੰ ਕਿਸੇ ਨੇ ਕਿਹਾ ਜਾ ਰਿਹਾ ਆਪਣੇ ਨਾਲ ਤਾਂ ਕਰ ਆਪਣੇ ਨਾਲ ਤਾਂ ਕਿਹੜਾ ਲੜਿਆ ਜਵਾਕ ਉਹ ਬਸ ਫਿਰ ਤੂੰ ਜਾਏ ਇਹ ਕੀ ਗੱਲ ਆ ਤੇ ਚਿੱਤ ਕਰਦਾ ਪਈ ਚੱਲ ਮੈਂ ਤਾਂ ਲੰਘਦੀ ਆ ਉਧਰ ਜਗ੍ਹਾ ਵਾਰ ਦੂਜੇ ਵਾਰ ਜਾ ਕੇ ਆਉਂਦੀ ਉਹਨੂੰ ਇੱਥੇ ਤਾਂ ਰੋਕ ਟੋਕ ਤਾਂ ਨਹੀਂ ਪਈ ਜੇ ਚਿੱਤ ਕਰਦਾ ਤੂੰ ਵੀ ਗੇੜਾ ਮਾਰ ਜਾ ਕਰ ਕਿਤੇ ਹੋਰ ਜਾ ਕੇ ਆਉਣੀ ਆ ਆਹੋ ਚੰਗਾ ਆਪਾਂ ਨੂੰ ਉਹ ਕਰਿਆਗਾ ਮਨਾ ਚ ਕੱਢੇ ਆਪਦੇ ਘਰੇ ਤਾਂ ਆ ਹੀ ਸਕਦਾ ਆਪਾਂ ਨੂੰ ਮਿਲਣ ਤਾਂ ਹੀ ਸਕਦਾ ਐਂ
ਪੈ ਗਿਆ ਸੀ ਪੁੱਤ। ਹਾਂ ਬੀਬੀ। ਵੀ ਪੁੱਤ ਮੇਰਾ ਤਾਂ ਨਾ ਜੀ ਜਾ ਨਹੀਂ ਸੀ ਲੱਗਦਾ ਤੇ ਘਰ ਨਾ ਵੜਵੜ ਖਾਂਦਾ ਹੈਗਾ। ਕਿਉਂ ਬੀਬੀ? ਲੈ ਕਹਿੰਦਾ ਕਿਉਂ ਬੀਬੀ, ਹੁਣ ਤੈਨੂੰ ਨੀ ਪਤਾ ਕਿੱਥੇ ਤਾਂ ਆਪਾਂ ਸਾਰਾ ਦਿਨ ਕੋਲੇ ਰਹਿਣਾ, ਕੰਮ ਤੋਂ ਆ ਕੇ ਤੂੰ ਮੇਰੇ ਕੋਲੇ ਬਹਿਣਾ। ਮੈਂ ਤਾਂ ਆਖਿਆ ਸੀ ਬੀਬੀ ਉਦੋਂ ਨਾਲੇ ਅੱਡ ਫੋਨ ਨੂੰ ਕਿਹਾ ਸੀ। ਪੁੱਤ ਤੂੰ ਤਾਂ ਨਹੀਂ ਆਖਿਆ, ਅਸੀਂ ਵੀ ਨਹੀਂ ਆਖਿਆ। ਉਹ ਹੈਗਾ ਨਾ ਚੰਦਰਾ ਲੜਾਈ ਦਾ ਗੱਡਾ, ਉਹਦੇ ਕਰਕੇ ਹੋਇਆ ਸਾਰਾ ਕੰਮ। ਮੈਨੂੰ ਤਾਂ ਮੇਰਾ ਵੀ ਚੇਤੇ ਗੱਲ ਆਈ ਤੈਨੂੰ। ਉਹ ਤਾਂ ਮੇਰਾ ਜੀ ਨਹੀਂ ਲੱਗਦਾ ਸੱਚੀ ਪੁੱਛੇ। ਫਿਰ ਮੈਂ ਤਾਂ ਤੰਨੀ ਦੇ ਮੂੰਹ ਨੂੰ ਰਹਿ ਪੈਣਾ, ਮਾਂ ਮੁੜ ਕੇ ਤੇਰੇ ਨਾਲ ਲੜੂ। ਨਹੀਂ ਪੁੱਤ, ਆਪਾਂ ਕਦੇ ਜੇ ਲੜੇ ਬੜੇ ਹੋਈਏ ਜਾਂ ਕੋਈ ਮਨਾਂ 'ਚ ਫਰਕ ਹੋਵੇ ਫੇਰ ਹੀ ਆ ਨਾ। ਵੀ ਮੈਂ ਇਹ ਸੁਣ, ਜੇ ਤੂੰ ਮੇਲਾ ਹੁੰਦਾ ਇੱਧਰ ਹੀ ਆ ਜਾ ਕਰ ਮੇਰੇ ਕੋਲ। ਚੱਲ ਉਹ ਤਾਂ ਠੀਕ ਆ, ਨਾਲੇ ਪੁੱਤ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ ਮਾੜਾ ਮੋਟਾ ਮੈਨੂੰ ਦੱਸ ਦਿਆ ਕਰ, ਫੋਨ ਫਾਨ ਕਰ ਦਿਆ ਕਰ, ਐਂ ਨਾ ਚੁੱਪ ਕਰਕੇ ਜੇ ਨਾ ਬੈਠੀ। ਨਾ ਨਾ ਬੀਬੀ, ਹਜੇ ਤਾਂ ਕੋਈ ਚੀਜ਼ ਦੀ ਲੋੜ ਨਹੀਂ। ਹਾਂ ਨਾਲੇ ਚੱਲ ਕੋਈ ਨਾ, ਦਿਲ ਨਾ ਸਿੱਟੀ, ਆ ਹੌਲੀ ਹੌਲੀ ਆਪਾਂ ਸਮਾਰ ਦਾਂਗੇ। ਚੰਗਾ ਨਾ ਨਾ ਕੋਈ ਨਾ। ਹਾਂ ਹੋਰ ਰਾਮ ਨਾਲ ਪਾਣੀ ਟਾਈਮ। ਨਹੀਂ ਪੁੱਤ, ਬਸ ਮੈਂ ਤਾਂ ਤੈਨੂੰ ਮਿਲਣ ਨੂੰ ਜੀ ਕਰਦਾ ਸੀਗਾ। ਹਾਂ ਉਹ ਤਾਂ ਠੀਕ ਆ ਬਾਪੂ। ਬਾਪੂ ਠੀਕ ਆ, ਬਸ ਮੈਂ ਉਹਨੂੰ ਕਹਿ ਕੇ ਆਈ ਸੀ, ਮੈਂ ਕਿਹਾ ਮੇਰਾ ਤਾਂ ਜੀ ਜਾਣ ਲੱਗਦਾ, ਮੈਂ ਤਾਂ ਜਾ ਕੇ ਆਉਣੀ ਆ। ਤੂੰ ਵੀ ਮਾਰ ਲਿਆ ਕਰ ਗੇੜਾ, ਇਹ ਰੀਤ ਕਰੇ ਕਰ ਲਈ ਹੁੰਦੀ ਹੈ। ਚੰਗਾ ਪੁੱਤ, ਕੋਈ ਨਹੀਂ ਬੀਜੀ, ਮੈਂ ਤਾਂ ਖੇਤ ਬੰਨੇ ਹੁੰਦਾ ਤੈਨੂੰ ਪਤਾ। ਹਾਂ ਚੰਗਾ, ਕੋਈ ਨਹੀਂ, ਚੱਲ ਚੰਗਾ, ਹੁਣ ਤਾਂ ਮੈਂ ਜਾਣੀ ਆ, ਕਾਲੀ ਆ। ਚੱਲ ਠੀਕ ਆ, ਠੀਕ ਆ, ਚੱਲ ਕੇ ਨਾਲੇ ਉਹ ਵੀ ਲੜੂ ਤੇਰੇ ਨਾਲ। ਐਵੇਂ ਲੜੂਆ, ਆ ਗੱਲ ਨਾ ਕਹਿ ਤੂੰ। ਸਾਬੜਾ ਤੂੰ ਭਾਵੇਂ ਮਿਲ ਜਾਂਦੀ ਆ ਕੇ, ਇਹ ਵੀ ਵਿਚਾਰੀ ਚੰਨੀ ਤੋਂ ਲੜਦੀ ਆ। ਲੈ ਦੇਖੀ, ਇੱਥੇ ਆਲ ਮਟੋਲੇ ਕਰੀ ਜਾਂਦੇ ਹਾਂ, ਤੁਹਾਨੂੰ ਯਾਦ ਨਹੀਂ ਹੈਗਾ ਅੱਜ ਆਪਾਂ ਮੇਰੇ ਪਿੰਡ ਜਾਣਾ ਸੀਗਾ? ਯਾਦ ਆ ਮੇਰੇ, ਅੱਜ ਬੱਸਾਂ ਦੀ ਹੜਤਾਲ ਹੈ। ਕੀ ਆ ਦੇਖੀ? ਚੱਲ ਗੁੱਸੇ ਨਾ ਹੋ ਤੂੰ, ਮੈਂ ਮੋਟਰਸਾਈਕਲ ਲਿਆਉਣਾ ਚੰਨੀ ਦਾ ਫੜ ਕੇ। ਚੰਨੀ ਤੇ ਤੈਨੂੰ ਦੇਈ ਖੜਾ ਬੁਲਟ, ਮੋਟਰਸਾਈਕਲ ਨਾ ਕਿਤੇ ਹੋਰ ਕੁਛ ਦੇ ਦੇ। ਉਹ ਮੈਨੂੰ ਦੇ ਦੂਗਾ, ਮੈਨੂੰ ਪਤਾ। ਉਹ ਨਹੀਂ, ਜਵਾਬ ਦਿੰਦਾ। ਮੈਨੂੰ ਵੀ ਪੂਰਾ ਯਕੀਨ ਆ ਵੀ ਦਿੰਦਾ ਨਹੀਂ ਹੈਗਾ, ਉਹ ਤਾਂ ਜੂਣਾ ਦੇਵੇ ਆਪਣੇ ਪਿੰਡੇ ਦੀ। ਚੱਲ ਕੋਈ ਨਾ, ਮੈਂ ਕਿਹੜਾ ਪੁੱਛ ਕੇ ਤਾਂ ਦੇਖ ਲਾਂ, ਆ ਦੇ ਦੂ ਮੈਨੂੰ ਉਹ। ਚੱਲ ਮੈਂ ਜਾਣਾ। ਮੂੰਹ ਦਾ ਮਾਣ ਗਵਾਉਣਾ ਉਹ ਵੀ ਗਵਾ ਲੂਗਾ, ਇੱਜ਼ਤ ਉਹਨਾਂ ਨੂੰ ਕਰਨੀ ਨਹੀਂ ਆਉਂਦੀ ਹੈਗੀ। ਹੋਰ ਬਾਪੂ ਠੀਕ ਆ? ਵਧੀਆ ਬਾਪੂ, ਉਸੇ ਤਾਂ ਠੀਕ ਨੇ। ਹਾਂ ਹੋਰ, ਉਹ ਮੋਟਰਸਾਈਕਲ ਲੈ ਕੇ ਜਾਣਾ ਸੀਗਾ। ਮੋਟਰਸਾਈਕਲ ਲੈ ਜਾ, ਕਿੱਥੇ ਜਾਣਾ ਤੂੰ? ਮੈਂ ਸੌਰੀ ਜਾ ਕੇ ਆਉਣਾ ਸੀ ਬਾਪੂ। ਚੱਲ ਲੈ ਜਾ, ਇਹਦੇ ਕਿਹੜਾ ਕੁਝ ਘੱਸਦਾ ਗਾ, ਚੱਲ ਲੈ ਜਾ, ਕੋਈ ਗੱਲ ਨਹੀਂ। ਠੀਕ ਆ ਬਾਪੂ। ਉਹ ਮੋਟਰਸਾਈਕਲ ਨੂੰ ਹੱਥ ਨਾ ਲਾਈ। ਮੈਂ ਬਾਪੂ ਤੋਂ ਪੁੱਛ ਲਿਆ। ਕੀ ਬਾਪੂ ਪੁੱਛ ਲਿਆ? ਮੋਟਰਸਾਈਕਲ ਤਾਂ ਮੇਰਾ ਹੈ। ਬਾਪੂ ਦੀ ਚੀਜ਼ ਆ ਯਾਰ, ਬਾਪੂ ਕੀ ਟੇਕਾ ਲੱਗਦਾ, ਲਿਆਂਦਾ ਤਾਂ ਮੈਂ ਆ। ਉਹ ਨੌਕਰੀ ਲੱਗ ਗਿਆ, ਪੈਸੇ ਪਹਿਲੀ ਪੇਮੈਂਟ ਤੇ ਇਹ ਲੈ ਕੇ ਆ। ਚੱਲ ਫਿਰ ਮੈਨੂੰ ਕੋਈ ਨਹੀਂ ਯਾਰ, ਦੇ ਦੇ ਯਾਰ, ਮੈਂ ਅੱਜ ਜਵਾ ਜਾਣਾ। ਉਹ ਤੁਸੀਂ ਮੈਨੂੰ ਮਾੜਾ ਕਹਿੰਦੇ ਹੁੰਦੇ ਸੀ, ਉਹ ਤਾਂ ਮੈਂ ਮਾੜੀ ਆ, ਮੋਟਰਸਾਈਕਲ ਨੂੰ ਹੱਥ ਲਾਈ। ਉਹ ਮੈਂ ਤਾਂ ਯਾਰ ਇੰਨੀ ਆਸ ਲੈ ਕੇ ਆਇਆ ਸੀ ਤੇਰੇ ਕੋਲੇ ਵੀ ਮੇਰਾ ਛੋਟਾ ਭਾਈ ਆ ਯਾਰ, ਮੈਨੂੰ ਚੀਜ਼ ਦੇ ਦੂਗਾ ਯਾਰ। ਨਹੀਂ ਨਹੀਂ, ਮੈਂ ਨਹੀਂ ਤੇਰਾ ਛੋਟਾ ਭਾਈ, ਜਿੱਦਣ ਆਟੋ ਆਏ ਸੀ ਨਾ ਉਦਣ ਦੇ ਲਈ ਮਰ ਗਿਆ ਸੀ ਮੈਂ। ਹੁਣ ਮੂੰਹ ਚੁੱਕ ਕੇ ਆ ਜਾਂਦੇ। ਚੱਲ ਤੇਰੀ ਮਰਜ਼ੀ ਯਾਰ। ਦਿੱਤਾ ਨੀ ਬਾਪੂ ਮੋਟਰਸਾਈਕਲ ਉਹਨੇ। ਨਾ ਬਾਪੂ, ਮੈਂ ਤਾਂ ਕਾਹਦਾ ਗੁੱਸਾ ਕਰਨਾ। ਚੱਲ ਠੀਕ ਆ ਫਿਰ, ਮੈਂ ਤਾਂ ਜਾਣਾ। ਚੰਗਾ ਮਹਾਰਾਜ, ਤੈਨੂੰ ਵੀ ਬਣਾ ਦਿਓ। ਕੋਈ ਨੀ, ਕੋਈ ਗੱਲ ਨੀ ਯਾਰ। ਉਹਦਾ ਦੱਸ ਕਿਹੜਾ ਕੁਛ ਘੱਸਦਾ ਸੀ, ਤੂੰ ਦੇਣ ਦਾ ਤੇਰਾ ਭਰਾ ਹੈਗਾ, ਅਸੀਂ ਨਿੱਕੇ ਨਿੱਕੇ ਗੱਲਾਂ ਤੇ ਕੰਨ ਲੱਗ ਜਾਂਦੇ। ਹੁਣ ਦੱਸ ਤੇ ਮੋਟਰਸਾਈਕਲ ਲੈ ਲਿਆ ਫਿਰ ਕਿੱਡੀ ਗੱਲ ਆ, ਭਰਾ ਦਾ ਤੇਰਾ ਭਰਾ ਹੀ ਰਹੂ ਪਤੰਦਰਾ, ਤੂੰ ਉਹਦੇ ਨਾਲ ਹੀ ਕਰਨ ਲੱਗ ਗਿਆ। ਹੁਣ ਆ ਜਵਾਕਾਂ ਦੀ ਬੜੀ ਗਲਤ ਫਹਿਮੀ ਹੁੰਦੀ ਹੈ। ਚੱਲੀਏ ਜੀ। ਹੁਣ ਯਾਰ ਦਿੱਤਾ ਨੀ ਮੋਟਰਸਾਈਕਲ, ਮੈਂ ਤਾਂ ਪਹਿਲੀ ਗਿਆ ਸੀ ਲੈ। ਹੁਣ ਤਾਂ ਸਪਲੈਂਡਰ ਤੋਂ ਚਲ, ਕੋਈ ਨਹੀਂ ਦਿੱਤਾ ਤਾਂ ਫਿਰ ਚੱਲ ਕੋਈ ਨਾ, ਰੱਬ ਆਪਣੀ ਵੀ ਸੁਣੂ, ਆਪਾਂ ਵੀ ਲਿਆਵਾਂਗੇ। ਲਿਆਵਾਂਗੇ ਜਦ ਦੇਖੀ ਜਾਊਗੀ। ਇੰਨੇ ਦਿਨ ਹੋ ਗਏ ਮੰਮੀ ਹੋਣਾ ਨੂੰ ਲਾਰੇ ਲਾਉਂਦੇ ਨੂੰ ਵੀ ਅੱਜ ਆਊਂਗੀ ਅੱਜ ਆਊਂਗੀ। ਚਲ ਕੋਈ ਨਾ, ਫਿਰ ਕੱਲ ਨੂੰ ਹੜਤਾਲ ਖੁੱਲ ਜੂ, ਕੱਲ ਨੂੰ ਵਾਸਤੇ ਚੱਲ ਪੜਾਂਗੇ। ਨਹੀਂ ਇੰਡਾ ਕਾ ਤੂੰ, ਹੁਣ ਘਰ ਆ ਰਹੇ ਹੋ ਚ ਬੋਨੇ ਜੇ ਚ, ਡੂਡ ਫੁੱਟ ਦਾ ਬੰਦਾ ਨਹੀਂ ਹੈਗਾ ਉਹ। ਹੰਕਾਰ ਤਾਂ ਕਰਨੀ ਆ, ਹੁਣ ਨੌਕਰੀ ਚੰਗੀ ਲੱਗ ਗਿਆ ਉਹ। ਤੇ ਤੁਸੀਂ ਪੜ ਲੈਂਦੇ ਲਿਆਵਾਂਗੇ। ਮਾਲਕਾ ਤੂੰ ਹੀ ਆ ਸਾਡਾ, ਸਾਡੀ ਵੀ ਗਰੀਬੀ ਕੱਟ ਦੇ। ਸਤਿ ਸ਼੍ਰੀ ਅਕਾਲ ਜੀ, ਚੰਨੀ ਹੈਗਾ ਜੀ? ਹਾਂ ਹਾਂ ਘਰ ਹੀ ਆ। ਬੁਲਾਇਆ ਵੀ ਬਣਾਇਆ ਚੰਨੀ? ਹਾਂ ਬਾਪੂ, ਇੱਧਰ ਹੀ ਬਣਾ ਕੇ ਮਿਲਣਾ ਤੈਨੂੰ।
ਹੋਰ ਕਿਵੇਂ ਤਨੀ ਠੀਕ ਹੈ ਲਾਡੀ ਯਾਰ ਚਾਬੀ ਦੇ ਯਾਰ ਤੇਰੇ ਮੋਟਰਸਾਈਕਲ ਦੀ ਮੈਂ ਕੰਮ ਜਾ ਕੇ ਆਉਣਾ ਯਾਰ ਲੈ ਜਾ ਕਿੱਥੇ ਹਾਂ ਕਿੰਨੇ ਟਾਈਮ ਨੂੰ ਮੁੜਿਆ ਆਏਗਾ ਉਹ ਆ ਜੂ ਮੈਂ ਕੋਈ ਨਾ ਆ ਬਾਪੂ ਤੂੰ ਆ ਕੇ ਭਰਾ ਨੂੰ ਦੇਖੀ ਇਹਨੂੰ ਜਾਗਦੇ ਨੇ ਭਰਾ ਦਾ ਬਾਪੂ ਗੱਲ ਸੁਣ ਲੈ ਉਹ ਮੇਰੇ ਭਰਾ ਨੇ ਕਦੇ ਕੰਮ ਨਹੀਂ ਆਉਣਾ ਇਹ ਮੇਰੇ ਕੰਮ ਆ ਜਾਣਗੇ ਕਦੇ ਉਹ ਕੀ ਕੰਮ ਆਇਓ ਤੇਰੇ ਉਹ ਮੈਂ ਜਾਣਦਾ ਇਹਨਾਂ ਨੂੰ ਮੈਂ ਤੈਨੂੰ ਪਤਾ ਨਹੀਂ ਬੰਦੇ ਕਿਹੇ ਜੇ ਇਹ ਨੇ ਛੇੜੀ ਬੰਦੇ ਆ ਕਿਤੇ ਤੇ ਫਸਾ ਕੇ ਧਰਾ ਦੇਣਗੇ ਉਹ ਨਹੀਂ ਫਸਾਉਂਦੇ ਬਾਪੂ ਮੈਨੂੰ ਪਤਾ ਮੇਰੇ ਯਾਰ ਦੋਸਤ ਵਧੀਆ ਦੋਸਤ ਹੈ ਸਾਰੀ ਉਮਰ ਤੋਂ ਗਿਆ ਤੇ ਕਦੇ ਫਸਾਇਆ ਨਹੀਂ ਇਹਨਾਂ ਨੇ ਆਪਦੀਆਂ ਮਾਰਦਾ ਨਾ ਤੂੰ हेलो हाँ लाडी की हो गया थाने च तू की करता यार ऐसे पुठे काम ना करया करो यार मैं दिता कादे वास्ते मोटरसाइकिल तेनू आ कम करने वास्ते दिता ही यार मेरी सरकारी नौकरी है यार मैं भीर जो भजना समान क्यों रख गया बिच आपदा लै आंदा ਹੁਣ ਮੈਂ ਕੀ ਜਵਾਬ ਦੂੰ ਪੁਲਿਸ ਵਾਲਿਆਂ ਨੂੰ ਯਾਰ ਤੂੰ ਜਾਬੀ ਖੜਾ ਕਰਤਾ ਚੱਲ ਠੀਕ ਹੈ ਜਾਨਾ ਠਾਣੇ ਇਹਦੇ ਵੀਰ ਕੰਮ ਹੀ ਖਰਾਬ ਕਰਤਾ ਕੰਮ ਜਾਬੀ ਹੋਈ ਕਰਤਾ ਬਾਪੂ ਉਹ ਖੜਾ ਹੋ ਕੀ ਹੋ ਗਿਆ ਉਹ ਲਾਡੀ ਮੋਟਰਸਾਈਕਲ ਲੈ ਕੇ ਨਹੀਂ ਗਿਆ ਸੀ ਆਹੋ ਤਾਂ ਲੈ ਗਿਆ ਫਿਰ ਲੈ ਗਿਆ ਫਿਰ ਕੀ ਹੋ ਗਿਆ ਹੁਣ ਦੇ ਦਿੱਤਾ ਹੁਣ ਕੀ ਕਹਿਣ ਦਾ ਫਾਇਦਾ ਉਹ ਥਾਣੇ ਵਾਲਿਆਂ ਨੇ ਫੜ ਲਿਆ ਉਹਨੂੰ ਕਿਉਂ ਥਾਣੇ ਵਾਲੇ ਫੜ ਲਏ ਕਾਪੀ ਕੁਪੀ ਹੈ ਨਹੀਂ ਉਹਦੀ ਉਹ ਕਾਪੀ ਸਾਰਾ ਕੁਛ ਸੀ ਉਹਦੇ ਕੋਲ ਨਸ਼ਾ ਸੀ ਵਿੱਚ ਉਹਦੇ ਆ ਕੰਜਰ ਕਲੇਸ ਉਹੀ ਹੋ ਗਿਆ ਆ ਹੈਲੋ ਹਾਂਜੀ ਹਾਂਜੀ ਹਾਂ ਹਾਂ ਚੰਨੀ ਬੋਲਦਾ ਹਾਂਜੀ ਹਾਂਜੀ ਉਹ ਨਹੀਂ ਨਹੀਂ ਮੈਂ ਤਾਂ ਕੁਛ ਨਹੀਂ ਕਰਦਾ ਜੀ ਅਜਿਹਾ ਕੰਮ ਮੈਂ ਤਾਂ ਮੈਂ ਨੌਕਰੀ ਕਰਦਾ ਜੀ ਹਾਂਜੀ ਹਾਂਜੀ ਚੱਲ ਆਉਣਾ ਜੀ ਆਉਣਾ ਵਾ ਬਾਪੂ ਉਹ ਮੈਂ ਥਾਣੇ 'ਚ ਫੋਨ ਆਇਆ ਹੁਣ ਮੈਂ ਜਾਣਾ ਉਹ ਕਹਿੰਦਾ ਵੀ ਤੂੰ ਨਸ਼ਾ ਤੇਰਾ ਮੋਟਰਸਾਈਕਲ ਆ ਕੇ ਜਾ ਕਹਿੰਦਾ ਪੇਸ਼ ਹੋ ਇੱਕ ਵਾਰੀ ਫਿਰ ਕੀ ਗਿਆ ਅਗਲੇ ਤੱਕ ਗਿਆ ਅਗਲੇ ਦਾ ਛੱਟ ਕੇ ਭੱਜ ਗਿਆ ਉੱਥੇ ਫਸੀ ਗਿਆ ਤੂੰ ਫਸੀ ਗਿਆ ਉਹ ਬਾਪੂ ਮੈਨੂੰ ਕੀ ਪਤਾ ਸੀ ਜਦੋਂ ਮੈਂ ਕਿਹਾ ਤੂੰ ਤਾਂ ਕਹਿੰਦਾ ਇਵੇਂ ਮਰ ਜਾਂਦਾ ਭਾਈ ਮੈਨੂੰ ਮੈਂ ਸਾਰਿਆਂ ਨੂੰ ਜਾਣਦਾ ਇਹਨਾਂ ਨੂੰ ਚੱਲ ਠੀਕ ਹੈ ਬਾਪੂ ਮੈਂ ਜਾਣਾ ਇੱਕ ਵਾਰੀ ਥਾਣੇ ਮੈਂ ਫੋਨ ਕਰ ਦੂੰ ਕੋਈ ਗੱਲਬਾਤ ਹੋਈ ਤਾਂ ਹੁਣ ਜਾਣੀ ਪਊਗਾ ਅਸੀਂ ਥਾਣੇ ਜਾਂਦਾ ਮੈਂ ਹੁਣ ਥਾਣੇ ਜਾਏ ਤੇ ਵੀ ਮੈਂ ਕਹਿੰਦਾ ਗੱਲ ਕੋਈ ਰਾਹ ਪੈ ਜੀ ਤੇਰੀ ਸਰਕਾਰੀ ਨੌਕਰੀ ਹੈ ਉਹ ਮਸਾ ਲੱਗੀ ਹੈ ਜੇ ਕੋਈ ਤਾਂ ਫਾਨਾ ਨਾ ਮੈਂ ਖੜਾ ਹੋ ਗਿਆ ਸਾਰੀ ਉਮਰ ਇੱਥੇ ਫੇਰ ਬੈਠਾ ਸੀਗਾ ਤੁਰੇ ਫਿਰੋ ਕੋਈ ਕੋਰਟ ਕਚਹਿਰੀਆਂ ਹੁਣ ਜਾ ਕੇ ਉੱਥੇ ਨਿਬੇੜ ਲਿਆ ਕੋਈ ਲੈ ਦੇ ਕੇ ਉਹ ਤਾਂ ਜਿਹਨੂੰ ਦੇਣਾ ਸੀ ਉਹਨੂੰ ਤਾਂ ਦਿੱਤਾ ਨਹੀਂ ਇਹਨੂੰ ਚੱਕਦੇ ਨੇ ਫੜਾ ਤਾ ਹੁਣ ਤੁਰਿਆ ਫਿਰ ਮੰਨਦੇ ਤਾਂ ਹੈ ਨਹੀਂ ਉਹ ਤਾਂ ਕਹਿੰਦੇ ਅਸੀਂ ਬੈਠੇ ਭਕਾਈ ਮਰ ਜਾਂਦੇ ਬੁੱਢੇ ਕਿਹੜਾ ਸੁਣਦਾ ਇਹ ਤਾਂ ਬੁੱਢਾ ਤਾਂ ਉਹ ਭਕਾਈ ਮਰ ਜਾਂਦਾ ਐਂ ਕਹਿੰਦੇ ਆ ਹੁਣ ਲੱਗੂ ਪਤਾ ਤੈਨੂੰ ਵੀ ਭਕਾਈ ਮਾਰਦਾ ਜੀ ਸਹੀ ਗੱਲ ਕਹਿੰਦਾ ਸੀ ਸੁਖਪਾਲ ਆ ਗਈ ਕਹੀ ਨਹੀਂ ਹਜੇ ਆ ਗਈ ਆ ਗਈ ਹਾਂ ਦੱਸੋ ਕੀ ਗੱਲ ਹੈ ਉਹ ਗੱਲ ਕੀ ਹੋਣੀ ਸੀ ਆ ਤੇਰੇ ਮੁੰਡੇ ਨੇ ਚੰਦ ਚੜਾਤਾ ਹਾਂ ਤੇ ਦੂਜਾ ਮੋਟਰਸਾਈਕਲ ਲੈਣਾ ਸੀ ਭਰਾ ਨੂੰ ਤਾਂ ਮੋਟਰਸਾਈਕਲ ਦਿੱਤਾ ਨਹੀਂ ਤੇ ਚੱਕ ਕੇ ਉਹਨੂੰ ਫੜਾਤਾ ਗਵਾਂਢੀ ਨੂੰ ਇਹ ਜਿਹਾ ਕੀ ਕਰਤਾ ਇਹਨੇ ਕਰਨਾ ਕੀ ਸੀਗਾ ਉਹ ਪਤਾ ਨਹੀਂ ਨਸ਼ਾ ਨੁਸ਼ਾ ਸੀਗਾ ਮੋਟਰਸਾਈਕਲ ਛੱਡ ਕੇ ਭੱਜ ਗਿਆ ਤੇ ਉਹ ਮੋਟਰਸਾਈਕਲ ਫੜ ਕੇ ਲੈ ਗਿਆ ਮੋਟਰਸਾਈਕਲ ਇਹਦੇ ਨਾਂ ਤੇ ਆ ਹੁਣ ਇਹਨੂੰ ਸੱਦਿਆ ਸੀਗਾ ਘੰਟਾ ਡੂਢ ਘੰਟਾ ਹੋ ਗਿਆ ਇਹਨੂੰ ਨਾ ਮੁੜ ਕੇ ਆਪ ਆਇਆ ਨਾ ਕਿਸੇ ਦਾ ਫੋਨ ਆਏਗਾ ਹੁਣ ਤਾਂ ਐਂ ਲੱਗਦਾ ਕਿ ਫੜ ਕੇ ਨਾ ਬਾਹਰ ਆਇਆ ਉੱਥੋਂ ਨਹੀਂ ਚਾਂਬਲਿਆ ਹੋਇਆ ਇਹ ਤਾਂ ਕਿਸੇ ਦੇ ਆਖੇ ਲੱਗਦਾ ਨਹੀਂ ਵਾਸਤਾ ਨਹੀਂ ਆਪਦੀ ਮਰਜ਼ੀ ਕਰਦਾ ਹੈਗਾ ਮਰਜ਼ੀ ਵਾਲੀ ਕੀ ਗੱਲ ਹੈ ਇਹਦੇ ਚ ਗੱਲ ਤਾਂ ਗੱਲ ਦੀ ਹੈ ਮਾਰਾ ਜਿਹਦਾ ਭਰਾ ਹੀ ਭਰਾ ਨੂੰ ਦੇ ਦਿੰਦਾ ਮੋਟਰਸਾਈਕਲ ਦੱਸੋ ਕਿਹੜਾ ਵੀ ਉਹ ਕਰਦਾ ਗੱਲ ਤਾਂ ਉਹੀ ਹੈ ਨਾ ਆਪਦਾ ਭਰਾ ਤਾਂ ਮਾੜਾ ਹੋ ਗਿਆ ਤੇ ਦੂਜੇ ਚੰਗੇ ਹੋ ਗਏ ਫਿਰ ਹੁਣ ਕੀ ਬਣੂਗਾ ਕੀ ਪਤਾ ਹੁਣ ਕੀ ਬਣੂ ਹੁਣ ਪਤਾ ਕਰਨਾ ਪਊਗਾ ਕਹਿੰਦਾ ਸੀ ਮੈਂ ਆਉਣਾ ਜੇ ਗੱਲਬਾਤ ਹੋਈ ਦੱਸ ਦੂੰਗਾ ਨਾ ਉਹਦਾ ਫੋਨ ਆਏ ਨਾ ਕਿਸੇ ਦਾ ਮੇਰੇ ਕੋਲ ਤਾਂ ਹੋਰ ਆਏਗਾ ਓਏ ਆਪਣਾ ਵੱਡਾ ਤਾਂ ਇਹ ਜਾਗਾ ਫਿਰ ਵੀ ਚੰਗਾ ਹੈਗਾ ਨਹੀਂ ਆ ਗਿਆ ਹੈਲੋ ਹਾਂਜੀ ਅੱਛਾ ਜੀ ਉਹ ਗੱਲ ਆਇਆ ਜੀ ਇਹ ਤਾਂ ਇਹ ਨਹੀਂ ਤਾਂ ਕੋਈ ਮੋਟਰਸਾਈਕਲ ਮੰਗ ਕੇ ਲੈ ਕੇ ਗਿਆ ਸੀ ਕਦੇ ਮੈਂ ਵੀ ਕਦੇ ਬੈਠਾ ਸੀਗਾ ਚਲੋ ਕੋਈ ਗੱਲ ਨਹੀਂ ਤੁਸੀਂ ਤਾਂ ਆਪਦਾ ਫਰਜ਼ ਪੂਰਾ ਕਰਨਾ ਹੀ ਹੈ ਜੀ ਕੋਈ ਗੱਲ ਨਹੀਂ ਅਸੀਂ ਆਉਂਦੇ ਹਾਂ ਕੋਈ ਗੱਲ ਨਹੀਂ ਫਿਰ ਠੀਕ ਹੈ ਜੀ ਲੈ ਉਹਨਾਂ ਨੇ ਤਾਂ ਫੜ ਕੇ ਬਹਾਲਿਆ ਕਹਿੰਦਾ ਸੀ ਇੱਥੇ ਆਪਦੇ ਜਿਵੇਂ ਤੁਸੀਂ ਕਰਨਾ ਹੁਣ ਕਰ ਲਓ ਹੈ ਨਾ ਜ਼ਮਾਨਤ ਕਰਾਉਣੀ ਉਹ ਕੀ ਕਰਾਉਣਾ ਤੁਸੀਂ ਆਪਦਾ ਤੁਸੀਂ ਦੇਖ ਫਿਰ ਤੂੰ ਆਇਆ ਕਰੀ ਕੱਲਾ ਨਾ ਜਾਈ ਗੋਰੇ ਨੂੰ ਨਾਲ ਲੈ ਜੀ ਉਹ ਤਾਂ ਫਿਰ ਵੀ ਖੜੂਗਾ ਉਹਦੇ ਨਾਲ
ਉਹ ਤਾਂ ਜਿਹੋ ਜਿਹਾ ਹੈਗਾ ਛੋਟਾ ਆਪਣਾ ਹੈਗਾ ਹੀ ਹੈਗਾ ਉਹਨੂੰ ਨਾਲ ਲੈ ਜਾ ਫੋਨ ਕਰ ਦੇ ਉਹਨੂੰ ਵੀ ਕਿੱਥੇ ਹੈਗਾ ਤੂੰ ਮੈਂ ਉਸ ਨੂੰ ਬੁਲਾਵਾਂ ਫਿਰ ਹਾਂ ਉਹਨੂੰ ਨਾਲ ਲੈ ਕੇ ਜਾਈ ਫਿਰ ਉਹ ਤਾਂ ਵਾਗ ਹੀ ਜਾਊਗਾ ਹੈਲੋ ਹਾਂ ਗੋਰੇ ਪੁੱਤ ਮੇਰਾ ਘਰੇ ਹੋ ਗਿਆ ਜੀ ਕੰਮ ਸੀਗਾ ਚਲ ਆ ਜਾ ਫਿਰ ਕਹਿੰਦਾ ਆ ਗਿਆ ਘਰੇ ਹੀ ਹੈ ਚਲ ਫਿਰ ਵੀ ਉਹਨੂੰ ਹਿਸਾਬ ਹੈ ਗੱਲ ਕਰਨ ਦਾ ਦੱਸ ਹੋਰ ਹੀ ਪੰਗਾ ਪਾ ਕੇ ਰੱਖਤਾ ਉਹ ਆਈ ਹੈ ਭਾਈ ਅੱਜ ਕੱਲ੍ਹ ਜਦੋਂ ਕੋਈ ਮੰਨੇ ਨੇ ਨਾ ਕਹਿੰਦੇ ਹੁੰਦੇ ਉਦੋਂ ਆਈ ਹੁੰਦਾ ਗਾ ਮੈਂ ਮੋਟਰਸਾਈਕਲ ਲੈ ਲਿਆ ਜੈਸੇ ਤੂੰ ਮੋਟਰਸਾਈਕਲ ਲੈ ਦੱਸ ਕਿ ਜਹਾਜ਼ ਖਰੀਦ ਲਿਆ ਜੇ ਮੋਟਰਸਾਈਕਲ ਆਇਆ ਤੂੰ ਲੈਣ ਦੇ ਦੇ ਜਿਹਨੂੰ ਦੇਣਾ ਉਹ ਤਾਂ ਦਿੰਦੇ ਆ ਜੀ ਦੂਜੇ ਨੂੰ ਫੜਾ ਦਿੰਦੇ ਆ ਹੁਣ ਤੁਰਿਆ ਫਿਰ ਮਗਰ ਕੋਟ ਕਚਹਿਰੀਆਂ 'ਚ ਮੈਨੂੰ ਤਾਂ ਐਂ ਕਹ ਨੌਕਰੀ ਦਾ ਕੰਮ ਆਇਆ ਲਾ ਕੇ ਮਾਰਿਆ ਪਰ ਇੱਥੇ ਬਹਿ ਜਾਊਗਾ ਆ ਚੱਕੂਗਾ ਫਿਰ ਤਾਂ ਠਾਂ ਰੀਤ ਹਾਂਜੀ ਉਹ ਬਾਪੂ ਦਾ ਫੋਨ ਆਇਆ ਸੀਗਾ ਤੇ ਮੈਂ ਉਧਰ ਹੀ ਕੰਮ ਜਾ ਕੇ ਆਉਣਾ ਚਾਹਾਂਗਾ ਚੰਗਾ ਜਾਇਓ ਚੱਲ ਮੈਂ ਚਾਹ ਦੀ ਕੁੱਟ ਬਣਾ ਲੈਣੀ ਆ ਆ ਬਣਾ ਨਾ ਗੋਰਾ ਪੀ ਜਾਊਗਾ ਆ ਚੱਲ ਠੀਕ ਬੜੇ ਤਪਾਇਆ ਜਵਾਕਾ ਜਾਂ ਨੇ ਯਾਰ ਹੋਰ ਬਾਪੂ ਮੈਂ ਤਾਂ ਵਧੀਆ ਵਧੀਆ ਤੂੰ ਦੱਸ ਠੀਕਾ ਕੀ ਹੋ ਗਿਆ ਉਹ ਹੋਣਾ ਕੀ ਸੀਗਾ ਇੱਥੇ ਮੋਟਰਸਾਈਕਲ ਦੇਤਾ ਕਿਸੇ ਨੂੰ ਅੱਛਾ ਤੇ ਉਹ ਮੋਟਰਸਾਈਕਲ ਰਾਹ 'ਚ ਫੜਿਆ ਗਿਆ ਆਪ ਛੱਡ ਕੇ ਭੱਜ ਗਿਆ ਉਹਦੇ 'ਚ ਨਸ਼ਾ ਸੀਗਾ ਅੱਛਾ ਤੇ ਹੁਣ ਇਹ ਫਸ ਗਿਆ ਆਪਣੇ ਵਾਲਾ ਤੇ ਹੁਣ ਤਾਂ ਫੋਨ ਆਇਆ ਫੋਨ ਹੀ ਆਇਆ ਸੀ ਇਹ ਕਹਿੰਦਾ ਪਹਿਲਾਂ ਤਾਂ ਮੈਨੂੰ ਕਹਿੰਦਾ ਮੈਂ ਜਾਣਾ ਥਾਣੇ 'ਚ ਆਪ ਥਾਣੇ 'ਚ ਵਗ ਗਿਆ ਤੇ ਗਾਹਾਂ ਥਾਣੇ 'ਚ ਫੋਨ ਆਇਆ ਸੀ ਉਹਨਾਂ ਨੇ ਫੜ ਕੇ ਭਾਲਿਆ ਚੱਲ ਫਿਰ ਕੋਈ ਨਾ ਫਿਰ ਮੈਂ ਜਾ ਆਉਣਾ ਤੂੰ ਰਹਿ ਪਾ ਘਰੇ ਕੀ ਪਤਾ ਲੈ ਕੇ ਆ ਵੀ ਕੀ ਗੱਲ ਕਹਾਣੀ ਆ ਪਾ ਕੋਈ ਨਾ ਫਿਰ ਮੈਂ ਛੜਾ ਲਿਆਉਂ ਕੋਈ ਨਾ ਛੜਾਉਣ ਜਦੋਂ ਫਿਰ ਜਮਾਨ ਜਮੂਨ ਤੇ ਕਰਾਉਣੀ ਪਊਗੀ ਕੋਈ ਨਾ ਫਿਰ ਜਮਾਨਤ ਕਰਾ ਲਵਾਂਗੇ ਫਿਰ ਉਹ ਕੀ ਆ ਜਾਂ ਫਿਰ ਲਿਆ ਕੇ ਨਾ ਪਤਾ ਕੋਈ ਨਾ ਮੈਂ ਗੱਲਬਾਤ ਬਣਦੀ ਹੈ ਕੋਈ ਨਾ ਜੇ ਕੋਈ ਗੱਲਬਾਤ ਹੋਵੇ ਤਾਂ ਆਦੇ ਮੈਂ ਚੱਲ ਪੜੂੰਗਾ ਨਾ ਕੋਈ ਨਾ ਬਾਪੂ ਚੰਗਾ ਵੀ ਪੰਨ ਨਵੇਂ ਤਨ ਮਾ ਪੰਗਾ ਖੜਾ ਪੈਂਦਾ ਦਾ ਲੈ ਬਾਪੂ ਚਾਬੀ ਚੰਗਾ ਫਿਰ ਮੈਂ ਜਾਂਦਾ ਚਾਹ ਪੀ ਜੀ ਮੋਟਾ ਬਸ ਬਾਪੂ ਕਿਉਂ ਕਿਵੇਂ ਬਣਿਆ ਹੋਣਾ ਬਾਲਣਾ ਵੀ ਛੱਡਤਾ ਉਹਨਾਂ ਨੇ ਛੱਡਿਆ ਨਹੀਂ ਛੜਾ ਕੇ ਲਿਆਂਦਾ ਤੈਨੂੰ ਛੜਾ ਕੇ ਲਿਆਂਦਾ ਹਾਂ ਕਿਹਨੇ ਤੇਰੇ ਭਰਾ ਨੇ ਹੋਰ ਕਿਹਨੇ ਮੈਂ ਹੀ ਬੁਲਾਇਆ ਸੀ ਉਹਨੂੰ ਘਰੇ ਮੈਂ ਬੁਲਾ ਕੇ ਭੇਜਿਆ ਵੀ ਆਹ ਗੱਲ ਹੋਊਗੀ ਕਹਿੰਦਾ ਚੱਲ ਤੂੰ ਰਹਿ ਘਰੇ ਕਹਿੰਦਾ ਮੈਂ ਜਾਣਾ ਫਿਰ ਆਪ ਹੀ ਲਿਆਂਦਾ ਕਹਾਂ ਜਮਾਨਤ ਕਰਾਉਣੀ ਪਊ ਆਪ ਹੀ ਉਸ ਨੇ ਫਿਰ ਰੁਸਤਾ ਕਰਿਆ ਕਿਵੇਂ ਕਰਿਆ ਮੈਨੂੰ ਨਹੀਂ ਪਤਾ ਫਿਰ ਆਪ ਹੀ ਕਹਿੰਦਾ ਤੈਨੂੰ ਰਹਿਣ ਦੇ ਘਰੇ ਤੂੰ ਘਰੇ ਰਹਿ ਮੈਂ ਜਾਣਾ ਮੈਂ ਆਪ ਹੀ ਕਰ ਲੂੰਗੀ ਲੋੜ ਪਈ ਮੈਂ ਆਪ ਹੀ ਬੰਦਾ ਲੈ ਜਾਊਂਗਾ ਉਹ ਛੜਾ ਕੇ ਲਿਆਇਆ ਤਾਂ ਹੀ ਤੈਨੂੰ ਮੈਂ ਕਹਿੰਦਾ ਸੀ ਵੀ ਆਪਦਾ ਆਪਦੇ ਦੇ ਕੰਮ ਹੀ ਆਉਂਦਾ ਹੁੰਦਾ ਤੂੰ ਤਾਂ ਉਹਨੂੰ ਫੜਕ ਦੇਣ ਜਵਾਬ ਦੇਤਾ ਸੀ ਮੋਟਰਸਾਈਕਲ ਨੂੰ ਉਹ ਦੇਖ ਲੈ ਉਹਨੇ ਇੱਕ ਨਹੀਂ ਪੁੱਛੀ ਦੋ ਨਹੀਂ ਪੁੱਛੀ ਫਿਰ ਵੀ ਤੇਰੇ ਮੈਂ ਕਰ ਗਿਆ ਬਾਪੂ ਮੇਰੇ ਤੋਂ ਗਲਤੀ ਹੋ ਗਈ ਮੈਨੂੰ ਤਾਂ ਐਂ ਸੀ ਵੀ ਮੈਨੂੰ ਤੂੰ ਹੀ ਛੱਡਤਾ ਉਹਨਾਂ ਨੇ ਬਈ ਊਂ ਕਿਹੜਾ ਛੱਡ ਦੋ ਮੋਟਰਸਾਈਕਲ ਫੜਿਆ ਸੀਗਾ ਉਹ ਤਾਂ ਫਿਰ ਵੀ ਤਾਂ ਕਿਵੇਂ ਆ ਮਾੜੀ ਮੋਟੀ ਹੁੰਦੀ ਉਧਰ ਅੰਗਲੀ ਸ਼ੰਗਲੀ ਜਾਣ ਪਛਾਣ ਹੁੰਦੀ ਕਿਵੇਂ ਕਰਿਆ ਤੈਨੂੰ ਕਿਵੇਂ ਮਰਜ਼ੀ ਛੜਾ ਲਿਆ ਛੜਾ ਲਿਆ ਬਾਪੂ ਤੂੰ ਸਹੀ ਕਹਿੰਦਾ ਹੁੰਦਾ ਸੀ ਵੀ ਆਪਣੇ ਕੰਮ ਆਉਂਦੇ ਆ ਬਗਾਨੇ ਭੱਜ ਜਾਂਦੇ ਆ ਸਾਹੀ ਤੁਹਾਨੂੰ ਕਹਿੰਦਾ ਹੁੰਦਾ ਆਪਦਾ ਤਾਂ ਉਨਾ ਚੱਕੀ ਹੁੰਦਾ ਜਿੰਨਾ ਇੱਕ ਭੈਣ ਭਾਈ ਇਕੱਠਾ ਉਨਾ ਚੱਕ ਆਪਦਾ ਹੁੰਦਾ ਜਦੋਂ ਆਪਾਂ ਅੱਡ ਹੋ ਜਾਂਦਾ ਬਸ ਸਰੀਕ ਹੀ ਬਣ ਜਾਂਦੇ ਆ 100 'ਚੋਂ 1 ਹੀ ਜੇ ਅੱਡ ਹੋ ਜਾਏਗਾ ਨਾ 100 'ਚੋਂ 2 ਬੰਦੇ ਉਹ ਭਰਾ ਬਣ ਕੇ ਰਹਿੰਦੇ ਆ ਨਹੀਂ ਤਾਂ ਸਰੀਕ ਬਣ ਕੇ ਰਹਿੰਦੇ ਹੁੰਦੇ ਆ ਇਹ ਮੇਰੇ ਤਜਰਬੇ ਕੱਢੇ ਹੋਏ ਆ ਜਦੋਂ ਬੰਦਾ ਅੱਡੀ ਹੋ ਗਿਆ ਯਾਰ ਫਿਰ ਕੀ ਹੋ ਗਿਆ ਜਿਹੜਾ ਭਰਾ ਵਾ ਉਹਨਾਂ 'ਚ ਕੀ ਭਰਾ ਬਣ ਕੇ ਰਹਿੰਦਾ ਜਿੰਨਾ ਚਿਰ ਇਕੱਠਾ ਗਾ ਜਦੋਂ ਅੱਡੀ ਹੋ ਗਿਆ ਉਹ ਫਿਰ ਕਾਹਦੇ ਭਰਾ ਰਹਿ ਗਿਆ ਨਹੀਂ ਰਹਿੰਦੇ ਉਹ ਗੱਲ ਕਾਹਨੂੰ ਰਹਿੰਦੀਆਂ ਤੇ ਨਾ ਹੀ ਬਾਕੀ ਜਿਹੜੇ ਰਹਿਣ ਦੇਣ ਜੇ ਭਰਾ ਰੱਖ ਹੋ ਜਾਣਗੇ ਦੂਜਿਆਂ ਨੇ ਰਹਿਣ ਦਿੰਦੀਆਂ ਪਰ ਤਾਂ ਮੈਂ ਇਹ ਆਏ ਆ ਫਲਾਨਾ ਇਹ ਤਾਂ ਆਹ ਬਣਾ ਲਿਆ ਇਹਨੂੰ ਤਾਂ ਉਹ ਬਣਾ ਲਿਆ ਆਪਣੇ ਆਹ ਇਹ ਨਹੀਂ ਆਏ ਸ਼ਰੀਕੇ ਵਧੀ ਜਾਂਦੇ ਆ ਘਰਾਂ 'ਚ ਮੁੜ ਕੇ ਤਾਂ ਬਾਪੂ ਮੈਨੂੰ ਤਾਂ ਐਂ ਸੀ ਵੀ ਮੈਨੂੰ ਸਰਕਾਰੀ ਨੌਕਰੀ ਮਿਲੀ ਹੋਈ ਆ ਮੈਂ ਤਾਂ ਆਪਦੇ ਹੰਕਾਰ 'ਚ ਹੀ ਰਹਿ ਗਿਆ ਵੀ ਉਹ ਮੇਰਾ ਕੀ ਕਰ ਦੂਗਾ ਪਰ ਮੈਨੂੰ ਐਂ ਨਹੀਂ ਪਤਾ ਭਰਾ ਸੱਜੀ ਬਾਂਹ ਹੁੰਦੀ ਆ ਤਾਂ ਬਾਪੂ ਮੈਨੂੰ ਮਾਫ਼ ਕਰ ਦੇ ਮੈਂ ਬਾਈ ਤੋਂ ਗਲਤੀ ਬਣਦਾ ਉਹ ਮੈਥੋਂ ਤਾਂ ਕਾਹਦੀ ਮਾਫ਼ੀ ਮੰਗਦਾ ਕਹਿੰਦਾ ਜਿਹੜਾ ਪਿਆ ਹੁੰਦਾ ਤਾਂ ਮਾਫ਼ੀ ਕਰ ਦਿੰਦੇ ਜੇ ਮਾਫ਼ੀ ਮੰਗਣੀ ਆ ਜਾ ਕੇ ਉਹ ਤੋਂ ਮੰਗ ਜਿਹਨੂੰ ਤੂੰ ਮੋਟਰ ਨੂੰ ਜਵਾਬ ਦਿੱਤਾ ਸੀਗਾ ਮੈਂ ਤਾਂ ਹਜੇ ਵੀ ਕਹਿਣਾ ਗਾ ਇਕੱਠੇ ਰਹੋਗੇ ਵਧੀਆ ਰਹੋਗੇ ਅੱਗੇ ਭਾਈ ਛੋਟੀ ਮਰਜ਼ੀ ਆ ਆ ਦੇਖ ਲਾ ਤੈਨੂੰ ਪੜ੍ਹਾਇਆ ਲਿਖਾਇਆ ਸੀਗਾ ਉਹ ਆਪ ਖੇਤ ਕੰਮ ਕਰਦਾ ਤੈਨੂੰ ਉਹਨੇ ਪੜ੍ਹਾਇਆ ਸੀਗਾ ਅੱਜ ਜਦੋਂ ਮੌਕਾ ਆਇਆ ਤੁਹਾਡਾ ਉਹਦਾ ਵੀ ਚੱਲ ਮੇਰਾ ਭਰਾ ਨੌਕਰੀ 'ਤੇ ਲੱਗ ਗਿਆ ਅੱਜ ਅੱਡ ਕਰਕੇ ਫਾਤਾ ਤੁਸੀਂ ਉਹਨਾਂ ਨੂੰ ਇਹ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗੀਆਂ ਤਾਂ 2-4 ਸਾਲ ਤੱਕ ਇਕੱਠੇ ਰਹਿੰਦੇ ਉਹਦਾ ਵੀ ਕੁਛ ਬਣ ਜਾਂਦਾ ਅੱਗੇ ਭਾਈ ਤੁਹਾਡੀ ਮਰਜ਼ੀ ਆ ਜੇ ਤੈਨੂੰ ਹਜੇ ਵੀ ਕੋਈ ਸ਼ੱਕ ਨਹੀਂ ਮਿਲਿਆ ਇਸ ਤੋਂ ਬਾਅਦ ਮੈਂ ਤੈਨੂੰ ਕੁਛ ਨਹੀਂ ਕਹਿਣਾ ਚਾਹੁੰਦਾ ਜਿਵੇਂ ਮਰਜ਼ੀ ਕਰ ਲਓ ਬਸ ਮੈਂ ਤਾਂ ਰੋਟੀਆਂ ਖਾਣੀਆਂ ਭਾਈ 2 ਖਾ ਲਿਆ ਕਰੂੰਗਾ
ਜੇ ਤੁਹਾਨੂੰ ਕੋਈ ਸਬਕ ਮਿਲ ਗਿਆ ਤਾਂ ਆਪ ਹੀ ਹਿਸਾਬ ਲਾ ਲਿਓ, ਜੇ ਨਾ ਆਵੇ ਲੈ ਭਾਈ ਮੈਂ ਤਾਂ ਤੈਨੂੰ ਆਏ ਵੀ ਨਹੀਂ ਕਹਿੰਦਾ, ਤੇ ਭਰਾ ਖੁੱਲ ਜਾ, ਜੇ ਤੇਰਾ ਚਿੱਤ ਕਰੇ ਤਾਂ ਵਗ ਜੀ ਭਾਈ, ਜੇ ਚਿੱਤ ਕਰੇ ਨਾ ਜਾ ਕਹਿ ਲੈਣੂੰ, ਆਏ ਨੇ ਕਈ ਬੁੱਢੇ ਨੇ ਮੈਨੂੰ ਕਹਿੰਦਾ ਉਹਦੇ ਕੋਲ ਭੇਜਤਾ, ਹੁਣ ਤੂੰ ਆਪ ਹੀ ਸੋਚਣਾ, ਆਪ ਹੀ ਜਿਹੜਾ ਕੁਝ ਕਰਨਾ ਕਰ ਲੈਂਦਾ। ਨਹੀਂ ਬਾਪੂ ਉਹਨੇ ਮੈਂ ਅੱਡ ਹੁੰਦਾ, ਉਹ ਨਾਰ ਲਾਉਣੇ ਬਾਈ ਨੂੰ, ਮੈਂ ਮਾਫ਼ੀ ਮੰਗਦਾ ਬਾਈ ਤੋਂ, ਜਾਣਾ ਬਾਈ ਕੋਲ ਮੈਂ। ਜਾ ਭਾਈ ਚੰਗਾ ਰਹੀਗਾ, ਜੇ ਹਜੇ ਵੀ ਤੈਨੂੰ ਕੋਈ ਅਕਲ ਆ ਜੇ ਨਾ ਚੰਗੀ ਆ, ਤਾਂ ਪਰਮਾਤਮਾ ਨੂੰ ਹਜੇ ਵੀ ਕਹਿਣਾ ਜੇ ਕੋਈ ਅਕਲ ਆ ਜੇ ਚੰਗੀ ਆ, ਦੁਬਾਰੇ ਇਕੱਠੇ ਰਹੋਗੇ ਚੰਗੀ ਗੱਲ ਨਾਲੇ ਉਹਨਾਂ ਨੂੰ ਆ ਜਾਊਗੇ, ਘਰ ਦੁਬਾਰੇ ਬੰਨਿਆ ਜਾਊਗਾ। ਤੋੜਤਾ ਜੀ ਕਹਿੰਦੇ ਸਨ ਜਦੋਂ ਮਰਜ਼ੀ ਲੈ, ਬੰਨਣਾ ਔਖਾ ਹੁੰਦਾ ਬਾਈ। ਗੋਰੇ ਬਾਈ ਬਾਈ ਕਿੱਥੇ ਆ, ਤੈਨੂੰ ਕੀ ਕੰਮ ਪੈ ਗਿਆ ਬਾਈ ਨਾਲ? ਐ ਦੱਸ ਬਾਈ ਕਿੱਥੇ ਆ, ਮੈਂ ਪੁੱਛਦਾ। ਕੋਈ ਕੰਮ ਵੀ ਹੋਣਾ, ਅੱਗੇ ਤਾਂ ਤੈਨੂੰ ਬਾਈ ਦੀ ਕਦੇ ਯਾਦ ਆਈ ਨਹੀਂ। ਮੈਨੂੰ ਕੰਮ ਆ। ਕੀ ਹੋ ਗਿਆ ਜਾਨੀ ਬਾਈ? ਆ ਬਹਿ ਕੇ ਗੱਲ ਕਰ। ਕੀ ਹੋ ਗਿਆ ਬਾਈ? ਮੈਨੂੰ ਗਲਤੀ ਦਾ ਅਹਿਸਾਸ ਹੋ ਗਿਆ ਤੇ ਬਾਪੂ ਨੇ ਸਾਰੀ ਗੱਲ ਦੱਸਤੀ ਮੈਨੂੰ। ਮੈਂ ਤਾਂ ਆਪਦੇ ਹੰਕਾਰ 'ਚ ਹੀ ਰਹਿ ਗਿਆ ਸੀ ਵੀ ਮੈਨੂੰ ਸਰਕਾਰੀ ਨੌਕਰੀ ਆ, ਇਹ ਮੇਰਾ ਕਿਹੜਾ ਕੁਛ ਕਰ ਦੇਣਗੇ। ਪਰ ਤੂੰ ਮੇਰਾ ਬਹੁਤ ਵੱਡਾ ਕੰਮ ਕਰਤਾ ਬਾਈ, ਮੈਨੂੰ ਨੌਕਰੀ ਤੋਂ ਬਚਾਤਾ, ਨਹੀਂ ਮੈਨੂੰ ਨੌਕਰੀ ਤੋਂ ਟਾ ਦੇਣਾ ਸੀ ਬਾਈ। ਹੁਣ ਤੈਨੂੰ ਮੈਂ ਅਲੱਗ ਨਹੀਂ ਰਹਿਣ ਦੇਣਾ, ਤੂੰ ਮੇਰੇ ਨਾਲ ਚੱਲ। ਚੱਲ ਕੋਈ ਨਾ, ਤੈਨੂੰ ਅਗਲ ਤਾਂ ਆਈ, ਦੇਰ ਆਈ ਦਰੁਸਤ ਆਈ, ਚੱਲ ਇੰਨੇ ਸੁਧਰ ਤਾਂ ਗਿਆ, ਮਾਰ ਕੇ ਤਾਂ ਪੈ ਗਿਆ ਤੇਰਾ। ਹਾਂ ਬਾਈ, ਮੈਂ ਤਾਂ ਇਹੀ ਕਹਿਣਾ ਵੀ ਭਰਾਵਾਂ ਨਾਲ ਹੀ ਰਹਿਣਾ ਚਾਹੀਦਾ, ਕਦੇ ਭਰਾਵਾਂ ਤੋਂ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ ਬਾਈ। ਆਇਓ ਹੁਣ, ਮੈਂ ਅਲੱਗ ਨਹੀਂ ਰਹਿਣ ਦਿੰਦਾ, ਆਪਾਂ ਨਾਲ ਚੱਲਦੇ ਹਾਂ, ਇਕੱਠੇ ਰਹਿ ਕਰ। ਚੱਲ ਭਰਾ ਆਇਆ ਭਾਬੀ ਤੂੰ। ਚੱਲ ਕੋਈ ਨਹੀਂ, ਉਹ ਗਿਆ ਗਾ, ਆਪੇ ਸਮਝਾ ਦੂੰ ਉਹਨੂੰ, ਕੋਈ ਇੰਨਾ ਨਿਆਣਾ ਤਾਂ ਹੈ ਨਹੀਂ ਗਾ ਉਹ, ਆਪੇ ਕੋਈ ਨਹੀਂ। ਮੈਨੂੰ ਤਾਂ ਐਂ ਕਹਿੰਦਾ ਸੀਗਾ ਬਾਪੂ ਇਹ ਇਕੱਠੇ ਰਹਾਂਗੇ, ਆਹ ਚੰਗੀ ਗੱਲ ਆ ਭਾਈ, ਉਹ ਵੀ ਮੰਨ ਜਾਣ। ਲੈ ਆ ਕਿੱਧਰੋਂ ਲੈ ਬੁਲਬੁਲ ਅਚਾਨਕ ਪੁੱਤ ਤੂੰ। ਮੇਰੇ ਦੋਨੋ ਭਰਾ ਅੱਡ ਹੋ ਗਏ, ਜੇ ਤੁਸੀਂ ਮੈਨੂੰ ਗੱਲ ਨੀ ਦੱਸੋਗੇ ਕਿਤੇ ਮੈਨੂੰ ਆਹ ਗੱਲ ਦਾ ਪਤਾ ਨੀ ਲੱਗੂਗਾ, ਸਾਰੀਆਂ ਗੱਲਾਂ ਸਮਝਦੀ ਆ ਮੈਂ। ਪੁੱਤ ਇਹ ਤਾਂ ਗੱਲ ਮੈਂ ਤੈਨੂੰ ਤਾਂ ਨੀ ਦੱਸੀ ਸੀ, ਮੈਨੂੰ ਪਤਾ ਸੀਗਾ ਮੈਂ ਜੇ ਉਹਨੂੰ ਗੱਲ ਦੱਸਦਾ ਨਾ ਉਹ ਇਹ ਗੱਲ ਦੀ ਬਾਰੇ ਟੈਨਸ਼ਨ ਲੈ ਜੂ, ਤੂੰ ਮਿੰਟਾਂ 'ਚ ਇੱਥੇ ਆ ਕੇ ਵੱਜੂਗੀ। ਮੈਂ ਤਾਂ ਪੁੱਤ ਤੈਨੂੰ ਤਾਂ ਨਹੀਂ ਦੱਸਿਆ ਜੀ, ਤੈਨੂੰ ਫਿਰ ਵੀ ਕਿਸੇ ਨੇ ਦੱਸਤਾ, ਆਹ ਗੱਲ ਮੈਂ ਤੈਨੂੰ ਤਾਂ ਨਹੀਂ ਦੱਸੀ ਜੀ, ਮੈਂ ਹੌਲੀ ਹੁਣ ਆਪ ਹੀ ਦੱਸ ਦੂੰਗਾ। ਬਾਪੂ ਜੀ ਇਹੋ ਜਿਹੀਆਂ ਗੱਲਾਂ ਨਾ ਜ਼ਿਆਦਾ ਚਿਰ ਲੁੱਕ ਕੇ ਨਹੀਂ ਰਹਿੰਦੀਆਂ ਹੈਗੀਆਂ, ਕਦੇ ਨਾ ਕਦੇ ਤਾਂ ਸਾਹਮਣੇ ਆ ਹੀ ਜਾਂਦੀਆਂ ਨੇ। ਉਹ ਪੁੱਤ ਤੇਰੀ ਗੱਲ ਤਾਂ ਬਿਲਕੁਲ ਠੀਕ ਆ ਵੀ ਸਾਹਮਣੇ ਆ ਜਾਂਦੀਆਂ ਨੇ, ਪਰ ਮੈਂ ਤਾਂ ਹੀ ਰੱਖਿਆ ਸੀਗਾ ਵੀ ਮੈਂ ਇੱਥੇ ਨਾ ਆ ਜਿਓ, ਉਹ ਤੂੰ ਫਿਰ ਵੀ ਆ ਗਈ। ਚੱਲ ਤੂੰ ਛੱਡ ਪਰੇ ਸਾਰੀ ਗੱਲਾਂ ਛੱਡ, ਤੂੰ ਅੰਦਰ ਆ ਕੇ ਰਹਿ। ਆਜਾ ਮੇਰਾ ਸ਼ੇਰ ਪੁੱਤ ਆਜਾ। ਚੱਲ ਪੁੱਤ ਚੱਲ। ਉਹ ਫੇਰ ਬਹਿ ਗਈ, ਇਹ ਪਹਿਲਾਂ ਪਾਣੀ ਲਿਆ ਕੇ ਦੇ ਕੁੜੀ ਨੂੰ, ਲਿਆਉਣੀ ਆ ਐਡੀ ਦੂਰੋਂ ਆਈ ਆ, ਲਿਆ ਲਿਆ ਪਹਿਲਾਂ ਪਾਣੀ ਲਿਆ। ਆਹੋ ਇਹ ਫੇਰ ਗੱਲਾਂ ਚ ਪਈ ਜੋ ਮੈਨੂੰ ਪਤਾ ਹੈਗਾ। ਹੋਰ ਦੱਸ ਪੁੱਤ ਸਭ ਠੀਕ ਹੈ? ਸਭ ਠੀਕ ਹੈ, ਤੁਸੀਂ ਦੱਸੋ। ਚਲ ਹੋਰ ਵਧੀਆ, ਮੈਂ ਤਾਂ ਆਏ ਸੀ ਦੋ ਦਿਨ ਕੋ ਫੋਨ ਕਰ, ਚੱਲ ਮੈਂ ਜਰਾ ਤੂੰ ਕਹਿੰਦੀ ਵੀ ਆ ਕੇ ਮੈਂ ਜਗ੍ਹਾ ਬਦਲਣੀ ਆ, ਮੈਂ ਚੱਲ ਜਗ੍ਹਾ ਜੋਗਾ ਬਦਲਦੀ ਹੋ ਤਾਂ ਨਹੀਂ ਫੋਨ ਲਾਇਆ ਮੈਨੂੰ, ਕੋਈ ਤਾਂ ਤੂੰ ਜਾਣ ਕੇ ਕਹਿੰਦੀ ਜਗ੍ਹਾ ਬਦਲਣੀ ਆ। ਆਹੋ ਵੀ ਮਿੰਟਾਂ 'ਚ ਇੱਥੇ ਆ ਕੇ ਵੱਜੂ, ਹੁਣ ਪਤਾ ਲੱਗੇ ਸਾਰੀ ਗੱਲ ਦਾ। ਹੋਰ ਮੈਂ ਕੀ ਕਰਦੀ ਬਾਪੂ ਜੀ, ਇੰਨੀਆਂ ਗੱਲਾਂ ਤਾਂ ਘਰ 'ਚ ਹੋ ਹੀ ਜਾਂਦੀਆਂ ਨੇ, ਤਾਂ ਫਿਕਰ ਤਾਂ ਹੁੰਦੀ ਹੈ। ਉਹ ਪੁੱਤ ਮੇਰਾ ਕਿਹੜਾ ਚਿੱਤ ਕਰਦਾ ਸੀਗਾ ਵੀ ਦੋ ਮੁੰਡੇ ਅੱਗੇ ਅੱਡ ਕਰਨ ਨੂੰ, ਮੇਰਾ ਕਿਹੜਾ ਮਨ ਕਰਦਾ ਸੀ। ਉਹ ਤਾਂ ਇਹ ਗੱਲ ਸੀ ਜਦੋਂ ਕੋਈ ਨਾ ਹਟੇ ਮਾੜੀਆਂ ਮਾੜੀਆਂ ਗੱਲਾਂ ਦੇ ਕਲੇਸ਼ ਜਿਹਾ ਪਾਉਂਦੇ ਸੀ, ਚੰਨੀ ਤੈਨੂੰ ਪਤਾ ਗਾ, ਕਹਿੰਦਾ ਸੀ ਮੈਂ ਉਹ ਤੋਂ ਕੰਮ ਹੁੰਦਾ ਨਹੀਂ ਸੀਗਾ, ਇਹ ਦੂਜੇ ਕਹਿੰਦੇ ਸੀ ਕੰਮ ਕਰ, ਆਹ ਰੌਲਾ ਸੀਗਾ, ਇਹ ਮੁੜ ਕੇ ਭਾਈ ਮਹਾਂ ਭਾਈ ਅੱਡ ਹੀ ਹੋਇਓ ਕਿ ਕਲੇਸ਼ ਨਾ ਪਾਊ ਘਰੇ। ਬਸ ਲੈ ਪੁੱਤ ਪਾਣੀ ਪੀ ਲਾ, ਹੋਰ ਕੋਈ ਗੱਲ ਨਹੀਂ ਸੀਗੀ, ਆਹੀ ਗੱਲ ਸੀ ਪੁੱਤ, ਇਹ 'ਚ ਤੂੰ ਕਿਵੇਂ ਮਰਜ਼ੀ ਲਾ ਲਾ, ਉਹ ਤਾਂ ਹੀ ਅੱਡ ਕਰਦੇ ਸੀਗੇ। ਹੋਰ ਬਾਪੂ ਜੀ ਘਰ 'ਚ ਤਾਂ ਨਿੱਕੀ ਨਿੱਕੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਇਹਦਾ ਮਤਲਬ ਇਹ ਥੋੜੀ ਆ ਕਿ ਆਪਾਂ ਅੱਡ ਹੀ ਹੋ ਜਾਈਏ, ਫੈਮਿਲੀ ਨਾ ਇੱਕੋ ਵਾਰੀ ਬਣਦੀ ਹੁੰਦੀ ਆ, ਜੇ ਟੁੱਟ ਜੇ ਉਹ ਦੁਬਾਰਾ ਨਹੀਂ ਬਣਦੀ ਹੁੰਦੀ। ਪੁੱਤ ਜੇ ਤੂੰ ਸਮਝਦਾਰ ਆ, ਜੇ ਘਰ ਘਰ ਅਸੀਂ ਧੀਆਂ ਹੁਣ ਘਰ ਟੁੱਟਣ ਕਾਹਨੂੰ। ਹਾਂਜੀ ਬਾਪੂ ਜੀ ਇਹ ਗੱਲ ਤਾਂ ਹੈ, ਜੇ ਕੱਲ ਨੂੰ ਤੁਸੀਂ ਮੈਨੂੰ ਵਿਆਹ ਕੇ ਤੋਰ ਦਿਓ ਮੈਂ ਘਰ ਨੂੰ ਜੋੜ ਕੇ ਰੱਖਾਂਗੀ, ਤੋੜ ਕੇ ਥੋੜੀ ਰੱਖਾਂਗੀ, ਨਾਲੇ ਅੱਜ ਕੱਲ ਤਾਂ ਧੀਆਂ ਦੀ ਕਿਵੇਂ ਹੁੰਦੀਆਂ ਨੇ, ਉਹ ਤਾਂ ਘਰ ਨੂੰ ਤੋੜ ਦਿੰਦੀਆਂ ਨੇ। ਮੈਂ ਤਾਂ ਫੇਰ ਵੀ ਭਰਾਵਾਂ ਬਾਰੇ ਸੋਚਿਆ, ਤੁਸੀਂ ਇੱਕ ਵਾਰ ਨਹੀਂ ਸੋਚਿਓ ਉਹਨਾਂ ਨੂੰ ਵੱਖ ਕਰਨ ਤੋਂ ਪਹਿਲਾਂ? ਲੈ ਪੁੱਤ ਇਹਦਾ ਜੀ ਕਰਦਾ ਅੱਜ ਕੱਲ ਵੀ ਉਹਦੇ ਦੋਨੇ ਪੁੱਤ ਅੱਡ ਹੋ ਜਾਣ। ਲੈ ਪੁੱਤ ਉਹ ਤਾਂ ਗੱਲਾਂ ਤੂੰ ਛੱਡ, ਤੂੰ ਮੈਨੂੰ ਐਂ ਦੱਸ ਹੁਣ ਤੂੰ ਕਦੋਂ ਜਾਏਂਗੀ, ਮੇਰਾ ਐਂ ਇਰਾਦਾ ਸੀਗਾ ਆਪਾਂ ਚੰਨੀ ਦਾ ਵਿਆਹ ਕਰ ਦਿੰਦੇ। ਮੈਂ ਤਾਂ ਬਾਪੂ ਜੀ ਉਦੋਂ ਹੀ ਜਾਵਾਂਗੀ ਜਦੋਂ ਦੋਨੋਂ ਭਰਾ ਇਕੱਠੇ ਹੋ ਗਏ। ਅੱਛਾ ਪੁੱਤ ਚੰਗਾ ਭੈਣੇ, ਫਿਰ ਤੂੰ ਹੁਣ ਐਂ ਕਰ ਤੇਰਾ ਸਮਾਨ ਪੈਕ ਕਰ ਤੇ ਜਾ, ਅਸੀਂ ਇਕੱਠੇ ਹੋ ਗਏ। ਹੈ ਹੋਰ ਭੈਣੇ ਕਿਹਾ ਠੀਕ ਆ? ਠੀਕ ਆ ਵੀਰੇ, ਹੋਰ ਭੈਣੇ ਹੋਰ ਦੱਸ ਠੀਕ ਆ ਮੈਂ, ਤੁਸੀਂ ਕਿਵੇਂ ਇਕੱਠੇ? ਬਸ ਚੰਨੀ ਗਿਆ ਸੀ। ਲੈ ਲੈ ਬਹਿ ਜਾ ਪੁੱਤ, ਬਹਿ ਜਾ ਲੈ ਇੱਧਰ ਆ ਜਾ ਪੁੱਤ।
ਬਹਿ ਜਾਓ ਭੈਣੇ ਮੈਂ ਦੱਸਦਾ ਤੁਹਾਨੂੰ ਸਾਰੀ ਗੱਲ ਇੱਕ ਦਿਨ ਬਾਈ ਨੂੰ ਮੋਟਰਸਾਈਕਲ ਤੋਂ ਦਿੱਤਾ ਜਵਾਬ ਉਦੋਂ ਮੇਰਾ ਯਾਰ ਦੋਸਤ ਆਇਆ ਮੋਟਰਸਾਈਕਲ ਲੈਣ ਉਹ ਮੋਟਰਸਾਈਕਲ ਲੈ ਗਿਆ ਤੇ ਉਹ ਕਰਦਾ ਸੀ ਨਸ਼ਾ ਤਸਕਰੀ ਤੇ ਪੁਲਿਸ ਵਾਲਿਆਂ ਨੇ ਫੜ ਲਿਆ ਤੇ ਬਾਈ ਨੇ ਮੈਨੂੰ ਛੁਡਾ ਲਿਆ ਉਦੋਂ ਮੈਨੂੰ ਪਤਾ ਲੱਗਿਆ ਆਪਣੇ ਆਪਣੇ ਹੁੰਦੇ ਆ ਤੇ ਬਗਾਨਾ ਬਗਾਨਾ ਹੀ ਹੁੰਦਾ तैयारी कर ला मेरे सेहरे बनन नू मैं भैन तो तेरी सेहरा बन दू मैं भी सुरमा पाउणा तेरे जरूर भाभी ਤੇਤੂ ਹੀ ਪਵਣਾ ਸ਼ਰਮਾ ਹੋਰ ਕਿਹੜਾ ਮੇਰੀ ਭਾਬੀ ਹੈਗੀ ਇੱਕ ਤੂੰ ਹੀ ਹੈ ਇੱਕ ਤਾਂ ਹੈਗੀ ਆ ਹੁਣ ਨਾ ਲੜਿਆ ਕਰੀ ਮੇਰੇ ਨਾਲ ਚੰਗਾ ਨਹੀਂ ਭਾਬੀ ਮੈਂ ਤੇ ਨਹੀਂ ਲੜਦਾ ਤੂੰ ਵੱਧ ਲੜਦੀ ਸੀ ਆਹੋ ਦੇਖ ਲੈ ਭਾਬੀ ਜੇ ਹੁਣ ਤੋਂ ਇਹ ਲੜਿਆ ਨਾ ਤੇ ਜੁੰਡੇ ਜੇ ਖਲਾਰ ਕੇ ਨਾ ਬਾਹਰ ਨੂੰ ਮਾਰੀ ਜਾ ਕੇ ਫੇਰ ਨਹੀਂ ਲੜਦਾ ਉਹ ਚੰਗੇ ਰਹਿਣਗੇ ਜੇ ਤੁਸੀਂ ਇਕੱਠੇ ਆਉ ਨਾ ਵਧੀਆ ਮੈਂ ਤਾਂ ਪਹਿਲਾਂ ਬਹੁਤ ਸਮਝਾਉਂਦਾ ਸੀਗਾ ਪਰ ਤੁਸੀਂ ਮੇਰੀ ਮੰਨੇ ਨਹੀਂ ਆਹ ਦੇਖ ਲਓ ਪੁੱਤ ਆਪਦਾ ਆਪਦਾ ਹੀ ਕੰਮ ਆਉਂਦਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਆਹ ਹੁਣੇ ਹੁਣੇ ਤੁਸੀਂ ਦੇਖ ਲਿਓ ਇਹ ਦੋਨੇ ਭਰਾ ਸੀ ਵੱਖ ਹੋ ਕੇ ਕੀ ਨਤੀਜਾ ਮਿਲਿਆ ਇਕੱਠੇ ਹੋ ਕੇ ਆਪਾਂ ਨੂੰ ਕੀ ਨਤੀਜਾ ਮਿਲਦਾ ਜਦੋਂ ਆਪਾਂ ਵੱਖ ਹੋ ਜਾਂਦੇ ਨਾ ਭਰਾ ਭਰਾ ਉਦੋਂ ਤਾਂ ਸ਼ਰੀਕ ਬਣ ਜਾਂਦੇ ਆ ਪਰ ਜਦੋਂ ਇਕੱਠੇ ਰਹਿੰਦੇ ਆ ਉਦੋਂ ਹੀ ਭੈਣ ਭਰਾਵਾਂ ਦੇ ਇੱਕ ਰਹਿੰਦਾ ਆਪਾਂ ਤਾਂ ਸਾਰਿਆਂ ਨੂੰ ਇਹੀ ਅਰਦਾਸ ਕਰਦੇ ਆ ਭਾਈ ਇਕੱਠੇ ਰਹਿ ਕਰੋ ਇਕੱਠੇ ਰਹਿ ਕੇ ਏਕਾ ਬਣਦਾਗਾ ਅੱਗੇ ਭਾਈ ਛੋਟੀ ਮਰਜ਼ੀ ਆ ਸਤਿ ਸ੍ਰੀ ਅਕਾਲ ਜੀ